वाहिगुरु जी, वाहिगुरु, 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 वाहिगुरु जी, वाहिगुरु, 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 वाहिगुरु जी, वाहिगुरु, वाहिगुरु जी, वाहिगुरु जी, सतनाम श्री वाहे गुरु जी, गुरु गरीब निवाज जियो तन धन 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 गुरु गरीब निवाज जियो What?
मैं निर्गुण यारे को गुण नाही, निर्गुण यारे को गुण नाही, आपे तरस पयोई। मैं निर्गुण यारे को गुण नाही, निर्गुण यारे को गुण नाही, आपे तरस पयोई। मैं निर्गुण यारे को गुण नाही, मैं निर्गुण यारे को गुण नाही, आपे तरस पयोई। नानक नाम ले नाम मिले, नाम मिले ता जीवा, नानक नाम मिले। तरस पया मेहरा मत होई, तरस पया मेहरा मत होई, सतगुर सजन मिलिया, सतगुर सजन मिलिया। तरस पया मेहरा मत होई, तरस पया मेहरा मत होई, सतगुर सजन मिलिया। नानक नाम मिले, नाम मिले, नाम मिले ता जीवा, नानक नाम मिले। नानक नाम मिले ता जीवा, नानक नाम मिले ता जीवा, तन मन थीवे हरेया। नानक नाम मिले ता जीवा, नानक नाम मिले ता जीवा, तन मन थीवे हरेया। नानक नाम मिले ता जीवा, नानक नाम मिले ता जीवा, तन मन थीवे हरेया। नानक नाम मिले, नाम मिले, नाम मिले ता जीवा, नानक नाम मिले, नाम मिले, नाम मिले ता जीवा, नानक नाम मिले। वाहे गुरु। जगत गुर स्वामी श्री गुरु ग्रंथ साहिब महाराज तिना दे पावन पवित्र चरणा दे विच बैठ के भक्ति कर रही गुरु की साजी नवाजी सात संगत जीओ। मैं अपने निमाने जे ढाडी जथे समेत आप रब वर्गी सर्वत संगत दे चरण प्रश्न वास्ते आप जी दे पावन चरणा विच हाजिर हैं। आओ सारी संगत सब तो पहला अपने पवित्र चरणा विच खलोते दासरियां दी हाजरी दर प्रवान करो। मैं बड़े श्रद्धा भावना नाल आप सारी संगत नाल गुरु बख्शी फतेह दी सांझ पाउण लगा हैं। गुरबाणी दे शब्द दा कीर्तन बहुत प्रेम नाल सुनिया, इतिहास आरंभ करन दी आग्या प्रदान करो। गुरु चरणा विच सिर झुका के फतेह बुलाओ ते सारी संगत आखो जी वाहेगुरु जी का खालसा, वाहेगुरु जी की फतेह। सब तो पहला बहुत बहुत धन्यवाद सचे पातशाह गुरु ग्रंथ साहिब महाराज दा जिन्होंने मनुखा जन्म दे के अपने दर दे ढाडी होण दा माण बख्शिया है। धन्यवाद गुरु की संगत दा जिन्होंने दासरे नूं छोटी उम्र तो लैके हुण तक अथा सारा माण सत्कार सन्मान दे के नवाजिया है। गुरु अते गुरु की संगत दा तहे दिलों धन्यवाद करदा होया बछौड़ी नगर दीआं सारीआं संगतां दे उद्यम उपराले मोरे मस्तर झुकाउणा है जो आए साल बहुत वड्डा महान परोपकार बहुत वड्डा अच्छा उपराला करदे हो। धन गुरु तेग बहादुर महाराज नौवें पातशाह जी दे चरणा विच सुरत जोड़न वास्ते ये बहुत वड्डा उद्यम है। सत्कारयोग संत बाबा अजीत सिंह जी परिवार बछोड़ा गुरुद्वारा साहब वाले महापुरुष उन्होंने इस इलाके दे अंदर एक कीर्तन दरबार आरंभ करवाए
अज तक इस इलाके दीयां संगतां ने उधम प्रला करके आए साल बहुत वड्डा समागम तुसीं रंभदे हो। सारे सेवादारां दी चढ़दी कला वास्ते गुरु चरणां विच अरदास करदा है। आओ नौवें पातशाह सतगुरु गुरु तेग बहादुर महाराज उन्हां दे चरणां विच साडी तुहाडी हाजरी लग जावे। मैनूं प्रबंधक साहिबानां ने दस्सिया कि दो तीन दिन तो लगातार दीवान चल रहे हैं। बड़े पंथ के प्रसिद्ध विद्वान बुलारिया ने हाजरी भरी है ते संगतां दे नाल गुरमत विचारां दी सांझ पाई है। जिन्हें बुलारे मेरे तो पहला बोल के हटे मैं सारे दी चढ़दी कला वास्ते गुरु चरणा च अरदास करदा है। मेरे छोटे वीर ज्ञानी धर्मवीर सिंह जी घरंगने वाले बहुत सोहना कीर्तन करके गए ने मेरे तो पहला। मालक सच्चे पातशाह अपने दर दियां बड़ियाइयां गाउण दी होर बल बुद्धि समर्था बख्शिश करना। जिहड़ा प्रसंग मैनूं सुनाउण दा हुक्म होया वह मैं तवारीख दा वरका आप जी दी सेवा दे विच आरंभ कर लगा। नौवें पातशाह जी दी शहादत नूं कोट कोट नमस्कार। जिहड़े कारणां करके सतगुरु दाता जी ने शहादत दा जाम पीता वो कारण यह सी कि धार्मिक आजादी के उत्ते पाबंदियां लग गई। धार्मिक तौर के उत्ते कोई बंदा अपनी मर्जी नाल रब नूं किस मर्जी नाल मनना चाहुंदा है यह मर्जी के उत्ते बंदिशां लग गई। औरंगजेब बादशाह गुरु महाराज के उत्ते असह ते अकह अत्याचार करदा है। नौवें पातशाह महाराज दीआं अखां दे सामने तीन शरीर कौम दे लेखे लग जांदे ने। भाई साहब भाई दयाला जी भाई मती दास जी ते भाई सच्ची दास जी आखिरकार समाणे दरण वाला जलाद जलालुद्दीन आउंदा है। वह आके नौवें गुरदेव जी नूं आखदा है कहिंदा ओह बाबा जानी जाणदा गल नूं जाणदा वी है का तो जाण के जान गवारिया है। जलालुद्दीन जलाद चरम सिंह सफरी दीआं लिखियां लाइनां ने जलाद आख रिहा है कहिंदा ओह बाबा जानी जाणदा गल नूं जाणदा वी है का तो जाण के जान गवारिया है। पिछे लग के बड़े ब्राह्मणा दे रौला जड़े जनेऊ दा पा रिहा है। इन्हां वक्त कटाउणा नहीं कोई तेरा तू जिन्हां वास्ते सीस कटा रिहा है। ते नौवें पातशाह महाराज कहिंदे जलाद तू अपना काम कर। साडे धर्म दी रीत है कि बाहें जिन्हां दी पकड़ी है सिर दी सिर दी जा बाहें ना छोड़ी है। लो जी जलाद दी तेग चली चांदनी चौक दे अंदर हनेरिया ने चरण दा कतल कीता। पर जिन्हां दी खातर गुरु नौवें पातशाह शहादत दा जाम पी गए वह लोग किन्ना क ज्यादा गुरु तेग बहादुर जी दा शहीदी पुरब मना रहे। वह लोगों के दिल अंदर गुरु तेग बहादुर महाराज प्रति अज भी किदां दी भावना आ। उन्हां तख्तां दे उत्ते बहण वाले लोगों ने अज नारा दिता कि हिंदी हिंदू हिंदुस्तान। वह कहिंदे ने कि भारत नूं हिंदू राष्ट्र बनाउणा है। वह हिंदू राष्ट्र बनाउण जा रहे सन तो हिंदू राष्ट्र बनन जा रहे दे रस्ते दे अंदर राह दा रोड़ा नहीं सगो किसानी संघर्ष राह दा पहाड़ बन के डिग्गिया। वह किसानी संघर्ष हिंदू राष्ट्र दे राह दा रोड़ा नहीं बल्कि पहाड़ बन गया। हिंदू राष्ट्र नूं रोकां लगियां। सत संगत नौवें पातशाह जी नूं जो जलाद ने कहा सी ना कि इन्हां वक्त कटाउणा नहीं कोई तेरा तूं जिन्हां वास्ते सीस कटा रिहा है जिन्हां वास्ते तूं सिर कटा रिहा ना वह तो सानू आखते ने कि यह हिंदू ने सिखा आखते ने कि यह साढ़े बच्चों ही है। तो हुण सत संगत दुध दे नाल दही बनता है। एक कटोरे विच दुध पिया होवे ते दूजे विच दही पिया होवे कोई बंदा दही नूं दुध तां नहीं कहिंदा ते जे हुण दही नूं दुध आखांगे तां फिर सत संगत वेखण वाले कहणगे कि कमला हो गया दी अखां कम नहीं करदियां। दुध दुध ते दही दही है। हिंदू धर्म के बच्चों सत संगत तो कहिंदे निकले ने तां कि हिंदू है ते उन्हां लोकां ने साडी वक्खरी होंद नूं मनण तों इनकार कर दिता। एक विद्वान बंदे ने लिखिया है कहिंदा आरे भट्ठियां रंबियां असीं देगां दे विच्चों निकले भला सानू समझाउण दी लोड़ की है। ओ साडे मूंह ते कौम दशमेश लिखिया थोतो दस्तखत कराउण दी लोड़ की है। असीं किसे कोलों सर्टिफिकेट थोड़ा लैणा पे सिख कौम इक वक्खरी कौम है। 1946 ईस्वी दे विच श्रोमणी गुरुद्वारा प्रबंधक कमेटी ने एक मता पाया कि सिख कौम एक वक्खरी कौम है। बस इन्नी गल कहण दी देर इन्हां नूं बड़ा सत संगत चिड़ लगा बहुते लोकां नूं ते सन 2013 दे विच आरएसएस वालियां ने पंजाब दी धरती तों एक रथ यात्रा कढ़ी। वह रथ यात्रा गुरद्वारा शीशगंज साहिब दिल्ली पहुंचनी सी। उस रथ यात्रा दा इन्हां नाम रखिया ऋण उतार यात्रा। ऋण हिंदी दा शब्द है ऋण मैना करजा भई सिखां दा गुरु तेग बहादुर दा जिहड़ा करजा हिंदुआं दे सिर चढ़िया ओ करजा उतारन वाली असीं अखे रथ यात्रा कर रहे ऋण उतार यात्रा।
गुरु तेग बहादुर दा रहन कौन उतार सकदा है, गुरु नौवें पातशाह दा करजा कौन उतार सकदा है। सत संगत, गुरु तेग बहादुर जी दे इस करजे दा मुल कुछ कट्टरपंथी अखौती हिंदुओं ने किवें तारिया, यह प्रसंग मैं कहने का हुक्म। सत्कारयोग भाई कमलजीत सिंह होना ने मलपुर अड़कों वाले ने हुक्म ला के किया कि असी आ प्रसंग सुनना है। सत संगत, 1988 ईस्वी, आओ अपनी सुरत लैके चलो थोड़े जा साल पिछे नूं। सत संगत, यह 40 साल पहला की कहानी है जिहड़ी मैं आप जी की सेवा दे विच सुनाउण लगा। अप्रैल का महीना, देश की प्रधानमंत्री ਉਹਦਾ ਨਾਮ ਹੈ ਸ਼੍ਰੀਮਤੀ ਇੰਦਰਾ ਗਾਂਧੀ। ਬੜੀ ਸਿਆਣੀ ਹੈ, ਬੜੀ ਪੜ੍ਹੀ ਲਿਖੀ ਹੈ, ਬੜਾ ਤੇਜ਼ ਤਰਾਰ ਦਿਮਾਗ ਹੈ ਉਹਦਾ। ਪੂਰੇ ਭਾਰਤ ਨੂੰ ਸਤ ਸੰਗਤ ਸੰਭਾਲਣ ਦੀ ਉਹਦੀ ਰੱਬ ਨੇ ਜ਼ਿੰਮੇਵਾਰੀ ਲਾਈ। ਬਹੁਤ ਵੱਡੀ ਗੱਲ ਹੁੰਦੀ ਹੈ ਉੱਚੀ ਕੁਰਸੀ ਦੇ ਉੱਤੇ ਬਹਿਣਾ, ਏਡੀ ਉੱਚੀ ਪਦਵੀ ਦੇ ਉੱਤੇ ਜਾਣਾ। ਇਹ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦੇ ਭਾਗਾਂ ਦੇ ਵਿੱਚ ਨਹੀਂ ਕਰਦਾ। ਹੁਣ ਸਤ ਸੰਗਤ ਦੇਸ਼ ਦੀ ਪ੍ਰਧਾਨ ਮੰਤਰੀ ਆ, ਉਹਨੇ ਧਾਰਮਿਕ ਜੀਵਨ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਐਲਾਨ ਕੀਤਾ ਕਿ ਮੇਰੇ ਦੇਸ਼ ਅੰਦਰ ਕੁਛ ਸ਼ਹਿਰ ਐਸੇ ਆ ਜਿਹੜੇ ਸ਼ਹਿਰ ਧਾਰਮਿਕ ਸ਼ਹਿਰ ਹੈ। ਉਹਨਾਂ ਧਾਰਮਿਕ ਸ਼ਹਿਰਾਂ ਦੇ ਵਿੱਚੋਂ ਸ਼ਰਾਬ ਦੇ ਠੇਕੇ, ਉਹਨਾਂ ਧਾਰਮਿਕ ਸ਼ਹਿਰਾਂ ਦੇ ਵਿੱਚੋਂ ਮਾਸ ਦੇ ਖੋਖੇ, ਮੱਛੀ ਮਾਸ ਦੀਆਂ ਹੱਟੀਆਂ ਤੇ ਨਾਲ ਬੀੜੀਆਂ ਤੰਬਾਕੂ ਦੀ ਵਰਤੋਂ ਉਹਨਾਂ ਸ਼ਹਿਰਾਂ ਦੇ ਵਿੱਚ ਮੈਂ ਬੰਦ ਕਰ ਦੇਣੀ। ਜਿਹੜੇ ਜਿਹੜੇ ਸ਼ਹਿਰ ਧਾਰਮਿਕ ਹੈ ਉਹਨਾਂ ਧਾਰਮਿਕ ਸ਼ਹਿਰਾਂ ਦੇ ਵਿੱਚ ਤੰਬਾਕੂ ਨਹੀਂ ਵਿਕਣਾ ਚਾਹੀਦਾ, ਬੀੜੀਆਂ ਸਿਗਰਟਾਂ ਨਹੀਂ ਵਿਕਣੀਆਂ ਚਾਹੀਦੀਆਂ, ਸ਼ਰਾਬ ਨਹੀਂ ਵਿਕਣੀ ਚਾਹੀਦੀ, ਮਾਸ ਮੱਛੀ ਨਹੀਂ ਵਿਕਣਾ ਚਾਹੀਦਾ, ਆਂਡੇ ਨਹੀਂ ਵਿਕਣੇ ਚਾਹੀਦੇ। ਇਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਸੋਚ ਹੈ। ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਅਪ੍ਰੈਲ ਮਹੀਨੇ ਦੇ ਵਿੱਚ 1988 ਈਸਵੀ ਦੇ ਵਿੱਚ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਉਹਨੇ ਤਿੰਨ ਸ਼ਹਿਰ ਗਿਣੇ, ਇੱਕ ਕੰਸ਼ੀ, ਇੱਕ ਕੁਰੂਕਸ਼ੇਤਰ ਤੇ ਇੱਕ ਹਰਿਦੁਆਰ। ਇਹ ਤਿੰਨਾਂ ਸ਼ਹਿਰਾਂ ਦੇ ਵਿੱਚੋਂ ਸ਼ਰਾਬ ਦੇ ਠੇਕੇ ਬੰਦ ਹੋ ਗਏ, ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚੋਂ ਮਾਸ ਦੇ ਖੋਖੇ ਬੰਦ ਹੋ ਗਏ, ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਤੰਬਾਕੂ ਅਤੇ ਤੰਬਾਕੂ ਤੋਂ ਤਿਆਰ ਹੋਏ ਬਾਕੀ ਦੇ ਪ੍ਰੋਡਕਟ ਉਹਨਾਂ ਦੇ ਉੱਤੇ ਪਾਬੰਦੀਆਂ ਲੱਗ ਗਈਆਂ ਤੇ ਸਾਰੇ ਹਿੰਦੂਆਂ ਨੇ ਬੜਾ ਚਾਅ ਮਨਾਇਆ। ਤਾਂ ਸੁਭਾਵਿਕ ਹੀ ਸੀ ਕਿ ਸਿੱਖਾਂ ਨੇ ਵੀ ਮੰਗਣਾ ਹੀ ਸੀ ਕਿ ਭਾਈ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਸ਼ਰਾਬ ਦੇ ਠੇਕੇ ਬੰਦ ਕਰ ਦਿਓ। ਅੰਮ੍ਰਿਤਸਰ ਸਾਹਿਬ ਉਹ ਵੀ ਤੇ ਪਵਿੱਤਰ ਸ਼ਹਿਰ ਹੈ, ਜਿਹੜੇ ਹਰਿਦੁਆਰ ਨੇ, ਭਾਵੇਂ ਹਰਿਦੁਆਰ ਦੇ ਅੰਦਰ ਸਾਡੇ ਸਿੱਖਾਂ ਦੇ ਵੀ ਵੱਡੇ ਵਡੇਰੇ ਭਗਤ ਕਬੀਰ ਜੀ ਮਹਾਰਾਜ, ਭਗਤ ਰਵਿਦਾਸ ਜੀ ਮਹਾਰਾਜ, ਭਗਤ ਰਾਮਾਨੰਦ ਜੀ ਮਹਾਰਾਜ, ਇੱਥੋਂ ਤੱਕ ਕਿ ਗੁਰੂ ਨਾਨਕ ਸਾਹਿਬ ਜੀ ਦੇ ਵੀ ਚਰਨ ਪਏ, ਗੁਰੂ ਅਮਰਦਾਸ ਜੀ ਦੇ ਵੀ ਚਰਨ ਪਏ। ਸਿੱਖਾਂ ਦੇ ਨਾਲ ਵੀ ਹਰਿਦੁਆਰ ਦਾ ਬੜਾ ਗੂੜਾ ਸੰਬੰਧ ਹੈ, ਪਰ ਹਰਿਦੁਆਰ ਨੂੰ, ਕੰਛੀ ਨੂੰ, ਕੁਰੂਕਸ਼ੇਤਰ ਨੂੰ, ਇਹਨਾਂ ਨੂੰ ਕੇਵਲ ਤੇ ਕੇਵਲ ਹਿੰਦੂਆਂ ਦੇ ਸ਼ਹਿਰ ਹੀ ਗਿਣਿਆ ਜਾਂਦਾ ਹੈ। ਸੋ ਪ੍ਰਧਾਨ ਮੰਤਰੀ ਜੀ, ਕਿਰਪਾ ਕਰੋ ਅੰਮ੍ਰਿਤਸਰ ਸਾਹਿਬ ਨੂੰ ਵੀ ਪਵਿੱਤਰ ਸ਼ਹਿਰ ਦਾ ਦਰਜਾ ਕਰਾਰ ਦੇ ਦਿਓ। ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਵੀ ਇਹ ਸਾਰੀਆਂ ਚੀਜ਼ਾਂ ਬੰਦ ਕਰ ਦਿਓ। ਨਿੱਕੀ ਜੀ ਮੰਗ ਹੈ, ਬੜੀ ਚੰਗੀ ਮੰਗ ਹੈ, ਕਿਉਂਕਿ ਅੰਮ੍ਰਿਤਸਰ ਸਾਹਿਬ ਦੇ ਉੱਤੇ ਇਕੱਲੇ ਹਿੰਦੂਆਂ ਦਾ ਨਹੀਂ, ਉੱਥੇ ਤੇ ਦੁਨੀਆਂ ਦੇ ਸਾਰੇ ਧਰਮਾਂ ਵਾਲਿਆਂ ਦਾ ਸਿਰ ਝੁਕਦਾ ਹੈ। ਉੱਥੇ ਇੱਥੇ ਸਾਰੇ ਆਉਂਦੇ ਨੇ, ਮੁਸਲਮਾਨ ਵੀ ਆਉਂਦੇ ਨੇ, ਈਸਾਈ ਵੀ ਆਉਂਦੇ ਨੇ, ਜੈਨੀ ਆਉਂਦੇ ਨੇ, ਬੋਧੀ ਆਉਂਦੇ ਨੇ, ਪਾਰਸੀ ਆਉਂਦੇ ਨੇ, ਸਰੇਬੜੇ ਆਉਂਦੇ ਨੇ, ਸਿੱਖ ਆਉਂਦੇ ਨੇ ਤੇ ਸਿੱਖਾਂ ਦੇ ਵੈਰੀ ਵੀ ਆਉਂਦੇ ਨੇ, ਸਾਰੇ ਆਉਂਦੇ ਨੇ। ਸਭ ਨੂੰ ਬਰਾਬਰ ਦਾ ਕੜਾ ਪ੍ਰਸ਼ਾਦ ਮਿਲਦਾ, ਸਾਰਿਆਂ ਨੂੰ ਆਵਾਜ਼ਾਂ ਮਾਰ ਮਾਰ ਕੇ ਲੰਗਰ ਛਕਾਇਆ ਜਾਂਦਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਚੰਗੇ ਕੰਮ ਕਰਕੇ ਕੋਈ ਆਵੇ ਤਾਂ ਉਹਨੂੰ ਸਰੋਪਾ ਵੀ ਮਿਲਦਾ, ਭਾਵੇਂ ਕੋਈ ਕਿਸੇ ਵੀ ਮੁਲਕ ਦਾ ਚੰਗਾ ਅਹੁਦੇਦਾਰ ਜਿਹਨੂੰ ਰੱਬ ਨੇ ਸੰਸਾਰ ਦੀ, ਦੁਨੀਆਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਕਿਸੇ ਵੀ ਮੁਲਕ ਦਾ ਪ੍ਰਧਾਨ ਮੰਤਰੀ ਹੋਵੇ, ਰਾਸ਼ਟਰਪਤੀ ਹੋਵੇ, ਕੋਈ ਮੁੱਖ ਮੰਤਰੀ ਆਵੇ, ਉਹਨੂੰ ਦਰਬਾਰ ਸਾਹਿਬ ਦੇ ਵਿੱਚੋਂ ਸਰੋਪਾ ਦੇ ਕੇ ਅਹਿਸਾਸ ਕਰਵਾਇਆ ਜਾਂਦਾ ਕਿ ਤੇਰੀਆਂ ਜ਼ਿੰਮੇਵਾਰੀਆਂ ਆਮ ਲੋਕਾਂ ਦੇ ਨਾਲੋਂ ਵੱਡੀਆਂ ਨੇ। ਕੋਈ ਧਰਮ ਨਹੀਂ ਪਰਖਿਆ ਜਾਂਦਾ, ਕੋਈ ਜਾਤ ਨਹੀਂ ਪਰਖੀ ਜਾਂਦੀ, ਇੱਥੇ ਸਾਰੇ ਆ ਕੇ ਝੁਕ ਜਾਂਦੇ, ਭਾਵੇਂ ਆਮ ਤੇ ਭਾਵੇਂ ਕੋਈ ਖਾਸ ਹੋਵੇ, ਇੱਥੇ ਹੱਲ ਮਿੰਟਾਂ ਸਕਿੰਟਾਂ ਵਿੱਚ ਹੋ ਜਾਂਦਾ। ਭਾਵੇਂ ਕਿੰਨਾ ਹੀ ਮੁਸ਼ਕਲ ਸਵਾਲ ਹੋਵੇ, ਜਿਹੜਾ ਇਸ ਤਾਲ ਵਿੱਚ ਆਪਾਂ ਡਬੋ ਲੈਂਦਾ ਉਹਦਾ ਤਾਲ ਨਾ ਕਦੇ ਬੇਤਾਲ ਹੋਵੇ, ਜਿਹਨੂੰ ਨਾਮ ਦਾ ਕਣਕਾ ਮਿਲ ਜਾਵੇ ਉਹ ਭਵਜਲ ਦੇ ਵਿੱਚੋਂ ਬੇੜੇ ਵਜੇ ਕਿਵੇਂ ਪਾਰ ਹੋ ਜਾਂਦੇ ਹੈ, ਇਹ ਆਪ ਸਾਰੀਆਂ ਸੰਗਤਾਂ ਤੁਸੀਂ ਜਾਣਦੇ ਹੋ। ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਓ, ਪਰ ਇਸ ਨਿੱਕੀ ਜੀ ਮੰਗ ਦੇ ਉੱਤੇ ਦੇਸ਼ ਦੀ ਪ੍ਰਧਾਨ ਮੰਤਰੀ ਸਤ ਸੰਗਤ ਢੀਠ ਹੋ ਗਈ। ਦੇਸ਼ ਦੀ ਪ੍ਰਧਾਨ ਮੰਤਰੀ ਨੇ ਮੌਨ ਧਾਰ ਲਿਆ, ਉਹ ਬੋਲਣਾ ਹਟ ਗਈ, ਕਹਿਣ ਲੱਗੀ ਵੀ ਇਸ ਮੁੱਦੇ ਦੇ ਉੱਤੇ ਮੈਂ ਬਿਲਕੁਲ ਨਹੀਂ ਬੋਲਣਾ। ਪੱਤਰਕਾਰਾਂ ਨੇ ਉਹਨੂੰ ਪੁੱਛਣਾ ਤੇ ਉਹਨੇ ਕਹਿਣਾ ਨੋ ਕਮੈਂਟ, ਮੈਂ ਕੁਛ ਨਹੀਂ ਬੋਲਣਾ। ਤੇ ਕੁਝ ਹਿੰਦੂ ਜਥੇਬੰਦੀਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਵੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ। ਸਿੱਖਾਂ ਨੇ ਪੁੱਛਿਆ ਭਾਈ ਕਿਉਂ, ਅੰਮ੍ਰਿਤਸਰ ਸਾਹਿਬ ਕੀ ਧਾਰਮਿਕ ਸ਼ਹਿਰ ਨਹੀਂ ਹੈ? ਕੀ ਇੱਥੇ 24 ਘੰਟੇ ਕੋਈ ਧਾਰਮਿਕ ਆਸਥਾ ਰੱਖਣ ਵਾਲੇ ਬੰਦੇ
नमस्कार करनी आउंदे ता अगों फिर ये सारे जनिया दा मुंह बंद हो जाता है। सत संगत अमृतसर साहब जी की धरती दे उत्ते सिखां दे विरोधी कुछ शरारती अंसरां ने ये नारे लाने शुरू कर दिते कि कच्छ कड़ा कंघा कृपान इन्हां नूं भेजो पाकिस्तान कि इन्हां नूं देश विचों बाहर कढ दिओ। ये जिहड़े कशहरियां वाले जिहड़े कंघियां वाले कृपाना वाले आ इन्हां नूं देश विचों आखे बाहर कढ दिओ। हुण सिख सोचण भी असीं तां किसे दा माड़ा ही नहीं सोचा। साढ़े घर तो दो टाइम अरदास होंगी आ नानक नाम चढ़दी कला तेरे भाणे सरबत दा भला। आ साढ़े घर तो कीर्तन होंदा सबको मीत हम आपन कीना हम सबना के साजन। वो अमृतसर साहब के विचों ते आवाजा हो रही है कि अबल अल्लाह नूर उपाया कुदरत के सब बंदे एक नूर ते सब जग उपजा कौन भले को मंदे। पर कुछ कलेश पाउ लोगों ने कुछ तंग दे लोगों ने सौड़ी सोच वाले नीवी सोच वाले गंदी सोच वाले लोगों ने अमृतसर साहब जी की धरती के उत्ते विरोध करना शुरू कर दिता। ते सिखां ने अपनी मंग दोबारा रखनी शुरू कर दिती कि अमृतसर साहब नूं पवित्र शहर का दर्जा दिओ। कुल दुनिया के उत्ते इंडियन अंबैसियां जेड़े जेड़े मर्जी मुल्क में चले जाओ हरेक मुल्क में इंडियन अंबैसी है। इंडियन अंबैसियां दे विच जाके सिखां ने मंग पत्र देने शुरू किए कि प्रधानमंत्री मैडम नूं आखो कि अमृतसर साहब नूं भी पवित्र शहर का दर्जा दे दिता जाए। सत संगत कल्ले कल्ले जिले के डीसियां दे कोल मंग पत्र जाने शुरू हो गए पर कुछ ढीठ लोगों ने इस मंग का बड़ा विरोध किया। आर्या समाज वाले ने फरीद चौंक दे विच बाबा फरीद चौंक अमृतसर साहब उत्थे एक मीटिंग बुलाई। उस मीटिंग दे विच प्रताप अखबार का संपादक उहदा नाम सी बरिंदर महाशा बरिंदर महाशा उन्हें बयान दिता कि अमृतसर दे विच मीट भी बिकना अमृतसर दे विच शराब दे ठेके भी चलने आ अमृतसर दे विच बीड़ियां भी बिकनियां तंबाकू भी बिकना। ते जे सिख इदां दे हालातां विच अमृतसर नहीं रहना चाहुंदे ते पाकिस्तान चले जाण। किड्डा गैर जुम्मेवार बयान ते इक जुम्मेवार बंदे वल्लों अखबार का संपादक होना कोई छोटी गल नहीं होती। एक अखबार का एडिटर होना कितने निकी जी पोस्ट थोड़ा है पर उन्हें बयान दे दिता उहदे उत्ते कोई परचा दर्ज ना होया। उहदी उस मीटिंग की कवरेज करने वाले दो सिख पत्रकार गए पंजाबी ट्रिब्यून तो सरदार महेंद्र सिंह जी गए ते इंग्लिश ट्रिब्यून तो सरदार दलवीर सिंह पत्रकार गए। ते उन्हां मीटिंग दे अंदर जिन्हें हिंदू भरा सी ना उन्हां सिगरटा पी के सगो धुआं उन्हां पत्रकारां दे उत्ते सुटना शुरू कर दिता। कहण लगे वी अज्ज सरदार आया ना इन्हां सरदारां दे बरखिलाफ साडी मीटिंग है। पुलिस वालिया ने उन्हां सरदारां नूं ते भावें उस घेरे तो दूर घल दिता। पर यह मंग सिखां दी जिहड़ी बड़ी जायज मंग है कि अमृतसर साहब कुल दुनिया के धार्मिक लोग रब का नाम जपन आते हैं सारे लोगों की इत्थे आस्था आ इस शहर में पवित्र शहर का दर्जा दे दिओ। कुल दुनिया के सिखां की यह जायज मंग किवें बुलंद आवाज में उठन लगी वह तस्वीर आप रब वर्गी संगत के सामने ज्ञानी सरूप सिंह कड़ियाणा का ढाडी जत्था इउं पेश करता है। Oh,
ਸਰਕਾਰਾਂ ਤੋਂ ਜਗਤੀ ਝੂਠ ਨੂੰ ਦੂਰ ਕਰ ਦਿਓ ਸਿੰਘ ਸਰਦਾਰਾਂ ਤੋਂ ਸਿੱਖ ਕੌਮ ਮੰਗ ਕਰਦੀ ਵੇਲੇ ਦੀਆਂ ਸਰਕਾਰਾਂ ਤੋਂ ਜਗਤੀ ਝੂਠ ਨੂੰ ਦੂਰ ਕਰ ਦਿਓ ਸਿੰਘ ਸਰਦਾਰਾਂ ਤੋਂ ਗੌਰ ਕਰੋ ਜੇ ਤੁਸੀਂ ਮੰਨਦੇ ਗੌਰ ਕਰੋ ਜੇ ਤੁਸੀਂ ਮੰਨਦੇ ਰੱਬ ਦੇ ਘਰ ਨੂੰ ਜੀ ਦਰਜਾ ਸ਼ਹਿਰ ਪਵਿੱਤਰ ਦਾ ਅੰਮ੍ਰਿਤਸਰ ਨੂੰ ਜੀ ਦਰਜਾ ਸ਼ਹਿਰ ਪਵਿੱਤਰ ਦਾ ਦਿਓ ਅੰਮ੍ਰਿਤਸਰ ਨੂੰ ਜੀ ਗੱਲ ਤੇ ਅਮਲ ਕਰੋ ਸੁਣੋ ਮੰਗ ਲੁਕਾਈ ਸ਼ਹਿਰ ਪਵਿੱਤਰ ਦਾ ਦੋ ਅੰਮ੍ਰਿਤਸਰ ਨੂੰ ਸ਼ਹਿਰ ਪਵਿੱਤਰ ਦਾ ਦਿਓ ਅੰਮ੍ਰਿਤਸਰ ਨੂੰ ਜੀ ਦਰਜਾ ਸ਼ਹਿਰ
जी जो 1975 सन बीत रहा सी उस टाइम गुरु तेग बहादुर महाराज जी का शहीदी पुरब की शताब्दी के दिन चल रहे सन ते पंजाब की धरती तो संत बाबा करतार सिंह जी खालसा पिंडरां वाले उन्होंने उदो जलूस कढ़े नगर कीर्तन कढ़े। अजकल जलूस शब्द आप बहुत चंगा नहीं समझते, असल में जलूस का अखरी अर्थ है जलाओ। जलाओ का मतलब है प्रदर्शनी, अपनी ताकत का मुजहरा करना, उन्होंने कहते हैं जलूस कढ़ना। 37 जलूस कढ़े सन संत बाबा करतार सिंह जी ने। मेरे बिसल जी जी बज रही है, कह रहे भी बंद कर दो। सतसंगत 37 जलूस कढ़े सन संत बाबा करतार सिंह जी खालसा पिंडरां वाले ने। ते एक जिहड़ा वड्डा जलूस दिल्ली की धरती से जाके समाप्त होया जिथे गुरु तेग बहादुर महाराज शहीद होए सन, ते उत्थे देश की प्रधानमंत्री श्रीमती इंदिरा गांधी मत्था टेकण आई, ते कुछ चप्पलां चटण वाले जिहड़े मंत्री हुंदे आ जिन्हों बाबा चापलूसी का चा चढ़िया हुंदा है, वह प्रधानमंत्री जी नूं अगों जाके रसीव करन वास्ते गए, ते उठ के खलो गया स्टेज उत्ते। ते संत करतार सिंह जी ने कह दिता भई इस तरह तुसी चंगा नहीं कीता। ते देश दी प्रधानमंत्री नूं टाइम मिलिया ते श्रीमती इंदिरा गांधी बोलदी आ भई जिहड़े तखत तों बह के गुरु तेग बहादुर जी दे कतल होण दा फरमान जारी होया सी, अज ओह तखत गुरु तेग बहादुर दे चरणां विच झुकण वास्ते आया। सत संगत ते जदों संतां ने माइक हथ आया ते संतां ने कह दिता कि बीबी इह झुकियां गल नहीं बणदी कल्लिया, जे तुसी आखो बे झुक गए ते हुण करजा उतर गया, गुरु तेग बहादुर महाराज ने तुहानू तखत दवाया। तिलक जंजू खातर जेकर गुरु नौमा चांदनी चौक ना जाके कुर्बान हुंदा, वली चाड़ के चारे पुत्रां दी खुश जे ना सोढ़ी सुल्तान हुंदा, लोको अज नूं दिल्ली दे तख्त उत्ते राज करदा को जकरिया खान हुंदा, लाल किले ते झूलदा चंद तारा ते सारा भारत पाकिस्तान हुंदा। इह सारा भारत पाकिस्तान होना सी, आ जिन्नियां भैणां बैठियां बुरकियां विच लपेटियां होना सी, आ जिन्ने मेरे समेत आपां सारे वीर हैं अपनी सब की सुनत हुई होनी सी, इत्थे कोई बंदा मंदिरां विच जाके टल नहीं सी खड़का सकदा, कोई जाके मंदिरां विच जोतां नहीं सी जगा सकदा। गुरु तेग बहादुर महाराज जी का बहुत वड्डा परोपकार है। ते देश दे प्रधानमंत्री नूं संत करतार सिंह जी ने कह दिता कि बीबी तुसी तो भावे हजारां बार अपना सिर कट के गुरु तेग बहादुर के चरणों च रखो, वह भी थोड़ा आ सच्ची गल है। सत संगत नौवें गुरदेव जी का करजा नहीं कोई उतार सकता, बस देश की प्रधानमंत्री उधरों तो लैके पगां बड़े बड़े भैड़े लगन लग कह लगी इन्होंने स्टेज उत्ते मेरी बेइज्जती की है, तो हुण उहदा दा लगन लगा है। कह लगी भाई इन्हों की यह मंग मैं पूरी नहीं करनी, जिहड़ा कहिंदे भाई अमृतसर साहब नूं पवित्र शहर का दर्जा दे दिओ, बस ढीठ हो गई देश की प्रधानमंत्री। गुरु नौवें पातशाह जी ने इतिहास में जो मैं पढ़ता है तो दरबार साहब जी ने जो उदों दे मसंद सीगे, ते दूसरे पासे अज दे ओ लोग जिन्होंने नौवें पातशाह की शहादत भुला दित्ती, दोनों में कोई फर्क नहीं। उन्हां मसंदां ने नौवें पातशाह नूं दरबार साहब एंट्री नहीं सी दित्ती। नमस्कार करन गए गुरदेव पातशाह, अज भी अकाल तख्त साहब के बिल्कुल नाल अकाल तख्त साहब के जो आप मत्था टेक के बाहर निकलते हैं ना, तो सामने गुरु नौवें पातशाह का पवित्र स्थान है वो ठंडा साहब जिथे बैठ के सतगुरु जी वापस आ गए सन। मसंदा ने कुंडे ला लिया दरबार साहब, तो अज अमृतसर साहब के पवित्र शहर का दर्जा देने की मांग आल इंडिया सिख स्टूडेंट फैडरेशन वाले भरावान ने सब सौ मोरली कतार होके अगे होके उन्होंने इस मंग नूं बुलंदियां तक पहुंचाउण दा यतन किया। श्रोमणी गुरुद्वारा प्रबंधक कमेटी के प्रधान सरदार गुरचरण सिंह जी टौड़ा साहब उन्होंने 24 जुलाई 1980 ईस्वी को देश की प्रधानमंत्री नाल इस सबजैक्ट के उत्ते मीटिंग भी हुई भई अमृतसर साहब नूं पवित्र शहर का दर्जा दिओ, पर प्रधानमंत्री बेईमान हो चुकी सी, उन्हें सगों अपने पालतू लोगों की पिठ पलोसी ਪੇ ਸਿੱਖਾਂ ਦਾ ਜਿੰਨਾ ਹੋ ਸਕੇ ਰੱਜ ਕੇ ਵਿਰੋਧ ਕਰਿਓ। ਇਹ ਬਾਲਾ ਕਹਿੰਦੇ ਨੇ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੇ ਤੁਹਾਨੂੰ ਤਖਤ ਦਵਾਇਆ, ਇਹ ਬਾਲਾ ਕਹਿੰਦੇ ਨੇ ਕਿ ਗੁਰੂ ਤੇਗ ਬਹਾਦਰ ਜੇ ਸ਼ਹੀਦ ਨਾ ਹੁੰਦੇ ਤਾਂ ਹਿੰਦੂਆਂ ਦੀ ਕੁੜੀ ਪ੍ਰਧਾਨ ਮੰਤਰੀ ਨਹੀਂ ਸੀ ਬਣ ਸਕਦੀ। ਬਸ ਇਹ ਗੱਲ ਕਰਨ ਤੋਂ ਸਿੱਖਾਂ ਨੂੰ ਆਪਾਂ ਮੂੰਹ ਬੰਦ ਕਰਾਉਣੇ, ਅੱਜ ਤੋਂ ਬਾਅਦ ਸਿੱਖਾਂ ਦੇ ਮੂੰਹੋਂ ਇਹ ਗੱਲ ਮੈਂ ਸੁਣਨਾ ਨਹੀਂ ਚਾਹੁੰਦੀ। ਸਟੇਜ ਦੇ ਉੱਤੇ ਬਹਿ ਕੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਨੇ ਮੇਰਾ ਤੋਹੀਨ ਕੀਤੀ ਆ, ਮੇਰੀ ਮੇਰੇ ਨਾਲ ਉਹਨੇ ਬਹੁਤ ਬਦਸਲੂਕੀ ਕੀਤੀ ਆ। ਮੈਂ ਸਿੱਖਾਂ ਨੂੰ ਹੁਣ
नकदी मालूमात खलना प्रधानमंत्री बेईमान हो गए जदों राजा बेईमान हो जावे ते प्रजा अंदर ते साथ संगत फिर नमोशी आई जांदी है जे मला बेड़ी डोबे तो कौन बचावे जे बाग दा उजाड़ा माली कर लग जावे फिर बाग दा राखा राबी हुंदा ना जे मां पुत नूं जहर देवे तो कौन बचा सकदा जदों भारत दा राजा अकड़खोर हो गया कहन लगे सिखां दी मंग पूरी नहीं करनी ते उस टाइम एक पार्टी हुंदी सी जनता दल अजकल जो भारतीय जनता पार्टी कहने कमल फुल वाले भारतीय जनता पार्टी वाले आ गुरु नानक देव जी का गुरपुरब लंघ के गया 19 तरीक नूं बाबे ने मोदी खाना चलाया मोदी खाने का मतलब सी सरकारी राशन का डिपू मोदी खाना खोलन वाले बाबे ने इस गुरपुरब के उत्ते 552वें गुरपुरब के उत्ते मोदी का खाना भी खोल दिता जिहड़ा खाना बंद पिया सी ना 600-700 मौतां हो गईयां पर उहदा खाना ही नहीं सी खुलदा पिया मोदी खाना खोलन वाले बाबे ने देश के प्रधानमंत्री मोदी का भी खाना खोल दिता गुरपुरब वाले दिन उहदा थोड़ा जिहा खाना खुलिया ते हुण उह कहिंदे वी 29 तरीक नूं असी वो कागजी कार्रवाई पूरी कर देंगे खैर वादे तो बड़े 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 कर लेंगे पर मालिक कृपा करे के वादे पूरे करने की समर्था दे सतसंगत अपनी गल होर पासे ने लै जावा जनता दल पार्टी उदों जनता दल सी ते अजकल भारतीय जनता पार्टी कहते यह भारतीय जनता पार्टी वालों का एक MLA सीगा उहदा नाम सी हरबंस लाल खन्ना डॉक्टर सी उह उहने डॉक्टरी की हुई सी MBBS करी हुई सी उन्हें अपने मेडिकल स्टोर खोले हुए सी वो घर वच भी प्रैक्टिस करता सी लोग उन्हें कोल दवाइयां भी लैन आउंदे सी पढ़िया लिखिया होगा सियाणा होगा जिम्मेवार होगा तदे ते अमृतसर साहब तो 2 बार वो MLA बन गया सी 2 बार MLA रह चुका डॉक्टर हरबंस लाल खन्ना उहदा दिमाग घूम गया घूमण वाली कुर्सी ते बहण वाले बंदे नूं रब ना भुले नहीं ते घूमण वाली कुर्सी ते बहण वालिआं नूं रब वी भुल जांदा सतसंगत ते घूमण वाली कुर्सी दे उत्ते बहण वालिआं नूं जदों रब भुलदा ते उहनां दा दिमाग वी नाल ही घूम जांदा इहदा दिमाग घूमिया हरबंस लाल खन्ने ने सिखां दी इस मंग दा विरोध करन दा इक वक्खरा तरीका अपनाया ਉਹ ਕਹਿਣ ਲੱਗਾ ਕੰਧਾਂ ਦੇ ਉੱਤੇ ਲਿਖ ਦਿਓ ਕਿ ਊੜੀ ਐੜੀ ਰਹਿਣ ਨਹੀਂ ਦੇਣੀ ਸਿਰ ਤੇ ਜੂੜੀ ਰਹਿਣ ਨਹੀਂ ਦੇਣੀ ਕਹਿੰਦਾ ਊੜਾ ਐੜਾ ਵੀ ਨਹੀਂ ਅਸੀਂ ਪੜਨਾ ਊੜੀ ਐੜੀ ਨਹੀਂ ਪੜੇਂਗੇ ਜੂੜਾ ਜੂੜੀ ਕਾਟ ਧਰੇਂਗੇ ਅੰਮ੍ਰਿਤਸਰ ਦੀਆਂ ਕੰਧਾਂ ਦੇ ਉੱਤੇ ਸਾਧ ਸੰਗਤ ਤੇ ਨਾਰੇ ਲਿਖ ਦਿੱਤੇ ਗਏ ਤੇ ਸਿੱਖਾਂ ਨੇ ਵੀ ਇਹਨਾਂ ਨਾਰਿਆਂ ਦੇ ਵਿਰੋਧ ਵਿੱਚ ਇੱਕ 2 ਅੱਖਰਾਂ ਦਾ ਸਲੋਗਨ ਕੰਧਾਂ ਦੇ ਉੱਤੇ ਲਿਖਣਾ ਸ਼ੁਰੂ ਕੀਤਾ ਉਹ ਲਿਖਿਆ ਸਿੱਖਾਂ ਨੇ ਕਿ ਅੰਮ੍ਰਿਤਸਰ ਪਵਿੱਤਰ ਸ਼ਹਿਰ ਤਮਾਖੂ ਹਰ ਧਰਮ ਲਈ ਜ਼ਹਿਰ ਹੁਣ ਇਹਨਾਂ ਦੋਨਾਂ ਲਾਈਨਾਂ ਵਿੱਚ ਕਿਸੇ ਧਰਮ ਦਾ ਵਿਰੋਧ ਤਾਂ ਨਹੀਂ ਨਾ ਇਹਨਾਂ ਦੋਨਾਂ ਲਾਈਨਾਂ ਵਿੱਚ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਿਸੇ ਬੰਦੇ ਦਾ ਵਿਰੋਧ ਨਹੀਂ ਕਿਸੇ ਸੰਸਥਾ ਦਾ ਵਿਰੋਧ ਨਹੀਂ ਕਿਸੇ ਜਥੇਬੰਦੀ ਦਾ ਵਿਰੋਧ ਨਹੀਂ ਕਿਸੇ ਧਰਮ ਦਾ ਵਿਰੋਧ ਨਹੀਂ ਅੰਮ੍ਰਿਤਸਰ ਪਵਿੱਤਰ ਸ਼ਹਿਰ ਤਮਾਖੂ ਹਰ ਧਰਮ ਲਈ ਜ਼ਹਿਰ ਤਮਾਖੂ ਦੀ ਪੁੜੀ ਦੇ ਉੱਤੇ ਲਿਖਿਆ ਹੁੰਦਾ ਵੀ ਇਹ ਜ਼ਹਿਰ ਹੈ ਜਿਵੇਂ ਸ਼ਰਾਬ ਦੀ ਬੋਤਲ ਦੇ ਉੱਤੇ ਲਿਖਿਆ ਹੁੰਦਾ ਨਾ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ ਉਹ ਪੀਣ ਵਾਲੇ ਪੜਦੇ ਵੀ ਆ ਤੇ ਪੀਣੋ ਵੀ ਨਹੀਂ ਹਟਦੇ ਤਮਾਕੂ ਦੇ ਉੱਤੇ ਵੀ ਕਹਿੰਦੇ ਲਿਖਿਆ ਹੁੰਦਾ ਬਈ ਇਹ ਜ਼ਹਿਰ ਹੈ ਹੁਣ ਉਹ ਖਾਣ ਵਾਲੇ ਪੜਦੇ ਵੀ ਆ ਪਰ ਉਹਨੂੰ ਵਰਤਦੇ ਵੀ ਹੈ ਸਤ ਸੰਗਤ ਹੁਣ ਸਿੱਖਾਂ ਨੇ ਜਦੋਂ ਨਾਰਾ ਲਿਖਿਆ ਹਰਬੰਸ ਲਾਲ ਖੰਨੇ ਨੇ ਕਿਹਾ ਕਹਿੰਦਾ ਇੱਕ ਪ੍ਰੋਗਰਾਮ ਤੈਅ ਕਰੋ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਬੀੜੀਆਂ ਸਿਗਰਟਾਂ ਦਾ ਆਪਾਂ ਜਲੂਸ ਕੱਢਣਾ ਬੀੜੀਆਂ ਸਿਗਰਟਾਂ ਦਾ ਆਪਾਂ ਇੱਕ ਜਲਸਾ ਕਰਨਾ ਵੱਡੇ ਵੱਡੇ ਢਾਂਗੇ ਵੱਡੀਆਂ ਵੱਡੀਆਂ ਲਾਠੀਆਂ ਲੈ ਕੇ ਆਉਂਦੀਆਂ ਸਰੀਏ ਟਕੂਏ ਗੰਡਾਸੀਆਂ ਲਿਆਂਦੀਆਂ ਗਈਆਂ ਤੇ ਉਹਨਾਂ ਵੱਡੇ ਵੱਡੇ ਢਾਂਗਿਆਂ ਦੇ ਉੱਤੇ ਅਖੀਰ ਦੇ ਉੱਤੇ ਬੀੜੀਆਂ ਦਾ ਬੰਡਲ ਬੰਨਿਆ ਸਿਗਰਟਾਂ ਦੀ ਡੱਬੀ ਬੰਨੀ ਤਮਾਖੂ ਦੀਆਂ ਪੁੜੀਆਂ ਬੰਨੀਆਂ ਤੇ ਮੋਢਿਆਂ ਦੇ ਉੱਤੇ ਰੱਖ ਕੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਇੱਕ ਜਲਸਾ ਕਰਨਾ ਤੇ ਨਾਲ ਨਾਰੇ ਮਾਰਨੇ ਆ ਕਿ ਬੀੜੀ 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 ਸਿਗਰਟ ਪੀਏਗੇ ਬੜੀ ਸ਼ਾਨ ਸੇ ਜੀਏਗੇ ਅਕਲ ਦੇ ਅੰਨੇ ਹੀ ਆ ਸਾਧ ਸੰਗਤ ਦਿਮਾਗ ਦੇ ਹਿੱਲੇ ਬੰਦੇ ਕਹਿ ਸਕਦੇ ਆ ਕਿ ਜੇ ਕਿਸੇ ਨੇ ਬੀੜੀ ਪੀਣੀ ਆ ਕਿਸੇ ਨੇ ਸਿਗਰਟ ਪੀਣੀ ਆ ਉਹ ਪੀ ਜਾਵੇ ਅਸੀਂ ਪਿਆਰ ਨਾਲ ਤੇ ਉਹਨੂੰ ਸਮਝਾ ਸਕਦੇ ਹਾਂ ਵੀ ਤੇਰੀ ਸਿਹਤ ਵਾਸਤੇ ਬੜੀ ਹਾਨੀਕਾਰਕ ਹੈ ਪਰ ਜੇ ਕਿਸੇ ਨੇ ਇਹ ਪੀਣ ਦੇ ਹੱਕ ਵਿੱਚ ਜਲਸਾ ਕਰਨਾ ਤੇ ਫਿਰ ਉਹਨੂੰ ਪਾਗਲ ਹੀ ਕਿਹਾ ਜਾ ਸਕਦਾ 1570 ਈਸਵੀ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਸ਼ਹਿਰ ਦਾ ਨਿਰਮਾਣ ਕਰਨਾ ਆਰੰਭ ਕੀਤਾ ਸੀ
1588 ਦੇ ਵਿੱਚ ਜਾ ਕੇ ਪੂਰੇ 18 ਸਾਲ ਲੱਗੇ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਤੱਕ ਇਹ ਅੰਮ੍ਰਿਤਸਰ ਸਾਹਿਬ ਸ਼ਹਿਰ ਵਸਿਆ। ਅਕਤੂਬਰ 1588 ਦੇ ਵਿੱਚ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਉਸ ਧਰਮ ਦੇ ਉਹ ਪਵਿੱਤਰ ਅਸਥਾਨ ਦੇ ਉੱਤੇ ਕੁੱਲ ਦੁਨੀਆ ਦੀ ਇੱਜ਼ਤ ਹੁੰਦੀ ਆ, ਕੁੱਲ ਦੁਨੀਆ ਦਾ ਸਤਿਕਾਰ ਹੁੰਦਾ ਹੈ। ਜਿਹੜਾ ਬੰਦਾ ਆ ਜਾਵੇ ਉਹਨੂੰ ਰੱਜ ਕੇ ਸਤਿਕਾਰ ਦਿੱਤਾ ਜਾਂਦਾ। ਬਸ ਦੋ ਸ਼ਰਤਾਂ ਹੁੰਦੀਆਂ, ਆਉਣ ਵਾਲੇ ਬੰਦੇ ਦਾ ਸਿਰ ਕੱਜਿਆ ਹੋਇਆ ਹੋਵੇ ਤੇ ਆਉਣ ਵਾਲੇ ਬੰਦੇ ਨੇ ਕੋਈ ਨਸ਼ਾ ਨਾ ਕੀਤਾ ਹੋਵੇ ਤੇ ਨਸ਼ਾ ਕੋਲ ਨਾ ਰੱਖਿਆ ਹੋਵੇ। ਬਸ ਦੋ ਹੀ ਚੀਜ਼ਾਂ ਸਾਡੀ ਮੰਗ ਹੁੰਦੀ ਹੈ ਕਿ ਸੱਜਣਾ ਤੂੰ ਨਸ਼ਾ ਕਰਦਾ ਵੀ ਹੋਵੇਗਾ ਜੀ ਸਦਕੇ, ਪਰ ਜਿੱਦਣ ਤੂੰ ਇੱਥੇ ਆਉਣਾ ਉੱਦਣ ਕੀਤਾ ਨਾ ਹੋਵੇ ਤੇ ਕੋਲ ਨਾ ਤੇਰੇ ਨਸ਼ਾ ਹੋਵੇ। ਬਸ ਸਿਰ ਢੱਕ ਲਈ, ਬਾਕੀ ਤੂੰ ਕਿਹੜੇ ਧਰਮ ਨੂੰ ਮੰਨਦਾ, ਕਿਹੜੀ ਤੇਰੀ ਜਾਤ ਆ, ਕਿਹੜੀ ਤੇਰੀ ਬਰਾਦਰੀ ਆ, ਕਿਹੜਾ ਤੇਰਾ ਫਿਰਕਾ ਆ, ਕਿਹੜੀ ਤੇਰੀ ਬੋਲੀ ਆ, ਕਿਹੜਾ ਤੇਰਾ ਪਹਿਰਾਵਾ ਆ। ਇਉਂ ਥੋੜ੍ਹਾ ਵੀ ਪੰਜਾਬੀ ਸੂਟ ਪਾਉਣੀਆਂ, ਪੰਜਾਬੀ ਸੂਟ ਪਾਉਣ ਵਾਲੀਆਂ ਬੀਬੀਆਂ ਨੂੰ ਮੱਥਾ ਟੇਕਣ ਦਿੰਦਾ ਦਿੱਤਾ ਜਾਂਦਾ ਤੇ ਸਾੜੀ ਲਾਉਣ ਵਾਲੀਆਂ ਬੀਬੀਆਂ ਨੂੰ ਵਰਜ ਦਿੱਤਾ ਜਾਂਦਾ? ਬਿਲਕੁਲ ਨਹੀਂ। ਉੱਥੇ ਜਿਹੜਾ ਮਰਜ਼ੀ ਕੋ ਜਾਵੇ ਸਭ ਨੂੰ ਬਰਾਬਰ ਦਾ ਪਿਆਰ ਮਿਲਦਾ ਹੈ। ਪਰ ਨਾ ਜਾਣਾ ਕਿਉਂ ਹਰਬੰਸ ਲਾਲ ਖੰਨੇ ਦਾ ਦਿਮਾਗ ਖਰਾਬ ਹੋ ਗਿਆ। ਸਿੱਖਾਂ ਦਾ ਵੈਸੇ ਜਿਗਰਾ ਬਹੁਤ ਵੱਡਾ। ਇੱਕ ਨਿੱਕੀ ਜਿਹੀ ਗੱਲ ਆਪ ਜੀ ਦੀ ਸੇਵਾ ਦੇ ਵਿੱਚ ਕਹਿਣ ਲੱਗਾ, ਸਿੱਖਾਂ ਦਾ ਜਿਗਰਾ ਬਹੁਤ ਵੱਡਾ। ਤੁਹਾਡੇ ਵਿੱਚ ਸ਼ਾਇਦ ਕਿਸੇ ਟਾਵੇਂ ਟਾਵੇਂ ਨੂੰ ਪਤਾ ਹੋਵੇ ਕਿ ਦਰਬਾਰ ਸਾਹਿਬ ਦੀ ਪ੍ਰਕਰਮਾ ਵਿੱਚ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲੱਗ ਗਈਆਂ ਸਨ। ਤੁਹਾਡੇ ਚੋਂ ਸ਼ਾਇਦ ਕਿਸੇ ਨੂੰ, ਸਿਆਣੇ ਬਜ਼ੁਰਗਾਂ ਨੂੰ ਪਤਾ ਹੋਵੇ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਗਏ, ਸਿੱਖ ਪੰਜਾਬ ਛੱਡ ਗਏ, ਜੰਗਲਾਂ ਵਿੱਚ ਚਲੇ ਗਏ, ਗੁਰਦੁਆਰਿਆਂ ਦੀ ਸੇਵਾ ਮਹੰਤਾਂ ਦੇ ਹੱਥ ਆ ਗਈ ਤੇ ਉਹ ਜਿਹੜੇ ਮਹੰਤ ਸਨ ਉਹ ਕੰਮ ਕਾਰ ਕਰਨ ਵਾਲੇ ਨਹੀਂ ਸੀ। ਉਹਨਾਂ ਦੇ ਰੋਟੀ ਪਾਣੀ ਦਾ ਬੜਾ ਔਖਾ ਹੋ ਗਿਆ ਕਿਉਂਕਿ ਗੁਰਦੁਆਰੇ ਵਿੱਚ ਚੜਾਵਾ ਚੜ੍ਹਨਾ ਬੰਦ ਹੋ ਗਿਆ, ਮੱਥਾ ਟੇਕਣ ਵਾਲੇ ਤੇ ਚਲੇ ਗਏ ਜੰਗਲਾਂ 'ਚ। ਤੇ ਹੁਣ ਉਹਨਾਂ ਮਹੰਤਾਂ ਨੇ ਹਿੰਦੂ ਪਰਿਵਾਰਾਂ 'ਚ ਕਹਿਣਾ ਵੀ ਤੁਸੀਂ ਵੀ ਮੱਥਾ ਟੇਕਣ ਆਇਆ ਕਰੋ, ਤੇ ਹਿੰਦੂ ਪਰਿਵਾਰਾਂ ਨੇ ਕਹਿਣਾ ਅਸੀਂ ਕਿਉਂ ਆਈਏ, ਸਾਡੇ ਕਿਹੜਾ ਉੱਥੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ। ਮਹੰਤਾਂ ਨੇ ਆਪਣੀ ਰੋਜ਼ੀ ਰੋਟੀ ਚਲਾਉਣ ਵਾਸਤੇ ਕਹਿ ਦਿੱਤਾ ਮੂਰਤੀਆਂ ਲਾ ਦਿੰਦੇ ਹਾਂ। ਪ੍ਰਕਰਮਾ ਦੇ ਵਿੱਚ ਮੂਰਤੀਆਂ ਲੱਗ ਗਈਆਂ। 1905 ਈਸਵੀ ਵਿੱਚ ਸਿੰਘ ਸਭਾ ਲਹਿਰ ਵਾਲਿਆਂ ਨੇ ਕਿਹਾ, ਭਾਈ ਗਿਆਨੀ ਦਿੱਤ ਸਿੰਘ ਹੋਣਾ ਨੇ, ਉਹ ਕਹਿਣ ਲੱਗੇ ਭਾਈ ਇਹ ਮੂਰਤੀਆਂ ਦੇ ਅਸੀਂ ਪੁਜਾਰੀ ਨਹੀਂ ਹੈ, ਜਿਨ੍ਹਾਂ ਦੀਆਂ ਮੂਰਤੀਆਂ ਹੈਗੀਆਂ ਚੁੱਕ ਕੇ ਲੈ ਜਾਓ। ਪਰ ਕੋਈ ਵੀ ਨਾ ਲੈ ਕੇ ਗਿਆ, ਉਹ ਤੇ ਸਮਝਦੇ ਸੀ ਕਿ ਸਾਡਾ ਕਬਜ਼ਾ ਹੋ ਗਿਆ ਦਰਬਾਰ ਸਾਹਿਬ ਦੇ ਉੱਤੇ। ਫਿਰ ਆਖਿਰਕਾਰ ਗਿਆਨੀ ਦਿੱਤ ਸਿੰਘ ਹੋਣਾ ਦੇ ਬਹੁਤ ਵੱਡੀ ਘਟਨਾ ਹੈ, ਉਹਨਾਂ ਨੇ ਐਲਾਨ ਕੀਤਾ ਕਿ ਦਸੰਬਰ ਮਹੀਨੇ 1905 ਈਸਵੀ ਦੇ ਵਿੱਚ ਅਸੀਂ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਦੇ ਬਾਹਰ ਪ੍ਰਕਰਮਾ ਤੋਂ ਬਾਹਰ ਕੱਪੜਾ ਵਿਛਾ ਕੇ ਬੜੇ ਇੱਜ਼ਤ ਵਾਲੇ ਮੂਰਤੀਆਂ ਟਿਕਾ ਦਿਆਂਗੇ ਤੇ ਬਾਹਰ ਪਈਆਂ ਦੀ ਕੋਈ ਬੇਅਦਬੀ ਕਰ ਜਾਵੇ ਤਾਂ ਸਿੱਖ ਇਹਦੇ ਜ਼ਿੰਮੇਵਾਰ ਨਹੀਂ। ਜਿਹੜੇ ਇਹਨਾਂ ਨੂੰ ਮੰਨਦੇ ਆ ਉਹ ਚੁੱਕ ਕੇ ਲੈ ਜਾਣ ਤੇ ਅਸੀਂ ਪ੍ਰਕਰਮਾ 'ਚ ਨਹੀਂ ਰਹਿਣ ਦੇਣ ਦੇ। ਦਸੰਬਰ 1905 ਈਸਵੀ ਦੇ ਵਿੱਚ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚੋਂ ਮੂਰਤੀਆਂ ਚੁੱਕੀਆਂ ਗਈਆਂ। ਹੁਣ ਮੂਰਤੀਆਂ ਜਦੋਂ ਬਾਹਰ ਕੱਢ ਦਿੱਤੀਆਂ, ਦੋ ਬੰਦੇ ਸਨ ਅੰਮ੍ਰਿਤਸਰ ਸਾਹਿਬ ਦੇ, ਇੱਕ ਦਾ ਨਾਮ ਸੀ ਗੁਰ ਸਹਾਏ ਮੱਲ ਤੇ ਦੂਜੇ ਦਾ ਨਾਮ ਸੀ ਨੱਥੂ ਰਾਮ ਰੰਗ ਵਾਲਾ। ਨੱਥੂ ਰਾਮ, ਇਹ ਦੋ ਜਣਿਆਂ ਨੇ ਕਿਹਾ ਸਿੱਖਾਂ ਨੂੰ, ਕਹਿੰਦੇ ਸਿੱਖੋ ਜੇ ਤੁਸੀਂ ਸਾਡੇ ਦੇਵਤਿਆਂ ਦੀਆਂ ਮੂਰਤੀਆਂ ਕੱਢੀਆਂ ਤੁਹਾਡੀ ਹਿੱਕ ਤੇ ਪਿੱਪਲ ਲਾਵਾਂਗੇ, ਤੁਹਾਡੇ ਦਰਬਾਰ ਸਾਹਿਬ ਵਰਗਾ ਅਸੀਂ ਇੱਕ ਵੱਖਰਾ ਮੰਦਿਰ ਬਣਾਵਾਂਗੇ, ਏਦਾਂ ਦਾ ਹੀ ਸਰੋਵਰ ਹੋਊਗਾ, ਏਦਾਂ ਦਾ ਨਕਸ਼ਾ ਹੋਊਗਾ, ਉੱਥੇ ਮੂਰਤੀਆਂ ਟਿਕਾਵਾਂਗੇ। ਸਿੱਖਾਂ ਨੇ ਕਿਹਾ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆਪਣਾ ਮੰਦਿਰ ਬਣਾ ਲਓ। ਸਤ ਸੰਗਤ, ਦੁਰਗਿਆਣਾ ਮੰਦਿਰ ਬਣਨਾ ਸ਼ੁਰੂ ਹੋਇਆ। 1922 ਈਸਵੀ ਤੱਕ ਇਹ ਮੰਦਿਰ ਦੀ ਸੰਪੂਰਨਤਾ ਹੋਈ। ਭਾਰਤ ਦੇ ਵਿੱਚ ਕਾਂਗਰਸ ਦਾ ਪ੍ਰਧਾਨ ਮਦਨ ਮੋਹਨ ਮਾਲਵੀਆ ਇਸ ਮੰਦਿਰ ਦੇ ਉਦਘਾਟਨ ਵਾਸਤੇ 8 ਮਾਰਚ 1922 ਨੂੰ ਆਇਆ। ਜਦੋਂ ਮੰਦਿਰ ਦਾ ਉਦਘਾਟਨ ਹੋਇਆ ਤਾਂ CID ਵਾਲਿਆਂ ਨੇ ਆਪਣੀ ਡਾਇਰੀ ਵਿੱਚ ਲਿਖਿਆ ਵੀ ਇਹ ਮੰਦਿਰ ਹਿੰਦੂਆਂ ਅਤੇ ਸਿੱਖਾਂ ਦੇ ਵਿੱਚ ਪਾੜਾ ਪਾਉਣ ਦਾ ਮਾਰ ਕੇ ਦਾ ਕੰਮ ਕਰੂਗਾ। ਮੈਂ ਗੱਲ ਕਹਿ ਰਿਹਾ ਸੀ ਕਿ ਸਿੱਖਾਂ ਦਾ ਜਿਗਰਾ ਬਹੁਤ ਵੱਡਾ। ਮੇਰਾ ਲੈਕਚਰ ਲੰਬਾ ਹੋ ਗਿਆ, ਮੈਂ ਕਵਿਤਾ ਕਹਾਣੀ ਆ। ਗੁਰੂ ਕੇ ਸਿੱਖੋ, ਕੋਈ ਬੰਦਾ ਕਾਬੇ ਦੇ ਵਿੱਚ, ਮੱਕੇ ਸ਼ਹਿਰ ਦੇ ਵਿੱਚ, ਮੱਕੇ ਮਦੀਨੇ ਦੀ ਗੱਲ ਕਰਨ ਲੱਗਾ, ਮੱਕੇ ਸ਼ਹਿਰ ਵਿੱਚ ਜਾ ਕੇ ਕਵੇ ਮੁਸਲਮਾਨਾਂ ਨੂੰ ਕਿ ਤੁਹਾਡੇ ਕਾਬੇ ਵਰਗਾ ਅਸੀਂ ਕਿਸੇ ਗੈਰ ਮੁਸਲਮਾਨ ਧਰਮ ਦਾ, ਕਿਸੇ ਹੋਰ ਧਰਮ ਦਾ ਮੰਦਿਰ ਬਣਾਉਣਾ, ਧਰਮ ਸਥਾਨ ਬਣਾਉਣਾ ਵੇਖਣ ਵਾਸਤੇ ਕਾਬੇ ਵਰਗਾ ਹੋਏਗਾ। ਕਿ ਮੁਸਲਮਾਨ ਬਣਾਉਣ ਦੇਣਗੇ ਉਹਨੂੰ, ਕਿਸੇ ਨੂੰ ਬਣਾਉਣ ਦੇਣਗੇ?
ਕੱਚਾ ਚੱਬ ਜਾਣਗੇ ਨਹੀਂ ਗੱਲ ਕਰਨ ਵਾਲੇ ਨੂੰ ਤੇ ਤੂੰ ਹੁੰਦਾ ਕੌਣ ਹੈ ਸਾਡੇ ਕਾਬੇ ਦੀ ਤਰਜ਼ ਦੇ ਉੱਤੇ ਤੂੰ ਕਿਸੇ ਹੋਰ ਧਰਮ ਦਾ ਇੱਥੇ ਅਸਥਾਨ ਬਣਾਉਣਾ ਚਾਹੁੰਦੇ ਪਰ ਸਿੱਖਾਂ ਦਾ ਬਹੁਤ ਵੱਡਾ ਜਿਗਰਾ ਦੁਰਗਿਆਣਾ ਮੰਦਿਰ ਬਣਿਆ ਤੁਹਾਡੇ ਵਿੱਚੋਂ ਸ਼ਾਇਦ ਕਿਸੇ ਨੇ ਵੇਖਿਆ ਹੋਵੇ ਦਰਸ਼ਨ ਕੀਤੇ ਹੋਣ ਉਹ ਮੰਦਿਰ ਹਰਿਮੰਦਰ ਸਾਹਿਬ ਦੀ ਤਰਜ਼ ਦੇ ਉੱਤੇ ਬਣੇ ਨਕਸ਼ਾ ਵੀ ਉਹੀ ਹੈ ਸਰੋਵਰ ਵੀ ਐਨ ਉਦਾਂ ਦਾ ਹੀ ਹੈ ਭਾਵੇਂ ਸਫਾਈ ਉਹਨਾਂ ਦੇ ਕੋਲੋਂ ਸਿੱਖਾਂ ਦੇ ਬਰਾਬਰ ਨਹੀਂ ਹੁੰਦੀ ਸਾਧ ਸੰਗਤ ਉਹ ਮੰਦਿਰ ਬਣਿਆ ਪਰ ਸਿੱਖਾਂ ਦਾ ਧੰਨ ਜਿਗਰਾ ਅੱਜ ਸਿੱਖਾਂ ਦਾ ਜਿਗਰਾ ਪਰਖਣ ਵਾਸਤੇ ਹਰਵੰਸ ਲਾਲ ਖੰਨਾ ਦੁਬਾਰਾ ਸਾਧ ਸੰਗਤ ਧੁੱਤ ਕਰਨ ਲੱਗਾ ਦੁਬਾਰਾ ਸ਼ਰਾਰਤ ਕਰਨ ਲੱਗਾ ਇਹਨੇ ਢਾਂਗਿਆਂ ਦੇ ਉੱਤੇ ਬੰਨੀਆਂ ਸਿਗਰਟਾਂ ਦੀਆਂ ਡੱਬੀਆਂ ਇਹਨੇ ਬੰਨੇ ਬੀੜੀਆਂ ਦੇ ਬੰਡਲ ਇਹਨੇ ਤਮਾਕੂ ਦੀਆਂ ਪੁੜੀਆਂ ਬੰਨੀਆਂ ਤੇ ਢਾਂਗੇ ਆਪਣੇ ਮੋਢਿਆਂ ਤੇ ਰੱਖ ਕੇ ਇਹ ਹਜ਼ਾਰਾਂ ਦੀ ਗਿਣਤੀ ਅੰਦਰ ਅਖੌਤੀ ਹਿੰਦੂ ਅੰਮ੍ਰਿਤਸਰ ਦੇ ਵਿੱਚ ਘੁੰਮਦੇ ਪਏ ਆ ਤੇ ਲੋਕਾਂ ਨੂੰ ਕਹਿੰਦੇ ਆ ਬੀੜੀ ਸਿਗਰਟ ਪੀਏਗੇ ਬੜੀ ਸ਼ਾਨ ਸੇ ਜੀਏਗੇ ਅਕਲ ਦੇ ਅੰਨਿਆਂ ਨੇ ਆਪਣੀ ਅਕਲ ਦੀ ਕਿਵੇਂ ਅਰਥੀ ਕੱਢੀ ਆਪਣੀ ਅਕਲ ਦਾ ਕਿਵੇਂ ਜਨਾਜ਼ਾ ਕੱਢਿਆ ਧੰਨ ਜਿਗਰਾ ਸਿੱਖਾਂ ਦਾ ਜਦੋਂ ਦਰਬਾਰ ਸਾਹਿਬ ਦੇ ਕੋਲ ਦੀ ਲੰਘਣਾ ਨਾ ਕੀ ਮਜਾਲ ਹੈ ਕਿ ਸਿੱਖਾਂ ਨੇ ਇਹਨਾਂ ਦੇ ਇੱਟ ਮਾਰੀ ਹੋਵੇ ਕੀ ਮਜਾਲ ਹੈ ਕਿ ਸਿੱਖਾਂ ਨੇ ਇਹਨਾਂ ਦੇ ਰੋੜਾ ਮਾਰਿਆ ਹੋਵੇ ਨਹੀਂ ਤੇ ਕੱਚਾ ਚੱਬ ਜਾਣ ਸਿੱਖਾਂ ਕੋਲ ਐਸੀ ਤਾਕਤ ਹੈ ਅਸੀਂ ਆਪਣੇ ਗੁਰੂ ਨੂੰ ਮੱਥਾ ਟੇਕਣ ਵਾਲੇ ਹਾਂ ਤੇ ਜਿਹੜਾ ਬੰਦਾ ਆਪਣੇ ਗੁਰੂ ਨੂੰ ਮੱਥਾ ਟੇਕੇ ਉਹ ਵੱਡਿਆਂ ਵੱਡਿਆਂ ਨੂੰ ਮੱਥਾ ਲਾ ਲੈਂਦਾ ਖੰਨਾ ਕਿਹੜੇ ਬਾਗ ਦੀ ਬੋਲੀ ਹਰਬੰਸ ਲਾਲ ਖੰਨਾ ਭਲਾ ਕਿਹੜੇ ਬਾਗ ਦੀ ਬੋਲੀ ਆ ਅਸੀਂ ਤੇ ਵੱਡੇ ਵੱਡਿਆਂ ਦੇ ਮੱਥਾ ਝੁਕਾ ਦਈਏ ਪਰ ਗੁਰੂ ਕੇ ਸਿੱਖਾਂ ਦਾ ਧੰਨ ਜਿਗਰਾ ਇਹ ਦਰਬਾਰ ਸਾਹਿਬ ਦੇ ਮੋਹਰ ਦੀ ਲੰਘਦੇ ਹੋਏ ਬੀੜੀਆਂ ਸਿਗਰਟਾਂ ਉਛਾਲ ਉਛਾਲ ਕੇ ਸਿੱਖਾਂ ਨੂੰ ਦਿਖਾਉਂਦੇ ਆ ਬੀੜੀ ਸਿਗਰਟ ਪੀਏਗੇ ਬੜੀ ਸ਼ਾਨ ਸੇ ਜੀਏ ਕੱਚ ਕੜਾ ਕੰਘਾ ਕਿਰਪਾਨ ਇਹਨਾਂ ਨੂੰ ਕੱਲੋ ਪਾਕਿਸਤਾਨ ਇਸ ਜਲਸੇ ਦੇ ਅੰਦਰ ਬੜੇ ਸ਼ੁਰੀਲੇ ਬੜੇ ਜ਼ਹਿਰੀਲੇ ਤੇ ਬੜੇ ਭੜਕੀਲੇ ਨਾਰੇ ਲਾਏ ਗਏ ਇਹਨਾਂ ਲੋਕਾਂ ਨੇ ਆਪਣੀ ਅਕਲ ਦਾ ਕਿਵੇਂ ਜਨਾਜ਼ਾ ਕੱਢਿਆ ਕੜਿਆਣੇ ਵਾਲਾ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਬਿਆਨ ਕਰਦਾ ਹੈ ਕੁਝ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਢੀ ਕੁਝ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਢੀ ਵੱਲ ਨੂੰ ਭੱਜਦਾ ਹੈ ਪਿੰਡ ਵੱਲ ਨੂੰ ਭੱਜਦਾ ਹੈ ਭੁੱਖ ਦੇ ਜੱਜ ਗਿੱਦੜ ਦੇ ਦਾਣੇ ਇੰਜ ਜਾਪੇ ਲੀਡਰਾਂ ਨੂੰ ਇੰਜ ਜਾਪੇ ਲੀਡਰਾਂ ਨੂੰ ਕੋਈ ਵਾਜੰਦਰੀ ਵਕੀ ਕੁਝ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਢੀ ਕੁਝ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਢੀ
ਸਿਗਟਾਂ ਡੰਡਿਆਂ ਤੇ ਬਨ ਸਿਗਟਾਂ ਡੰਡਿਆਂ ਤੇ ਮੂੰਹੋਂ ਸ਼ਬਦ ਬੋਲਦੇ ਮਾੜੇ ਸਭ ਪਿਆਰ ਭੁਲਾ ਦਿੱਤੇ ਸਭ ਪਿਆਰ ਭੁਲਾ ਦਿੱਤੇ ਰੱਖਣ ਵਿੱਚ ਦਿਲਾਂ ਦੇ ਸਾੜੇ ਉਹ ਖੰਨਾ ਆਗੂ ਜੋ ਉਹ ਖੰਨਾ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਟੀ ਦੁਸ਼ਮਣੀ ਕੀ ਇਹ ਸਮਝ ਕਿਸੇ ਨਾ ਆਇਆ ਕਰ ਹਰਕਤੀਏ ਮਾੜੀ ਹਰਕਤੀਏ ਮਾੜੀ ਕਾ ਤੋ ਸਭ ਦਾ ਦਿਲ ਦੁਖਾਇਆ ਰਹਿ ਕੇ ਵਿੱਚ ਸਾਗਰ ਦੇ ਰਹਿ ਕੇ ਵਿੱਚ ਸਾਗਰ ਦੇ ਕੰਦੀ ਮਗਰ ਮੱਛ ਨੂੰ ਵੱਟੀ ਕੁਝ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਟੀ ਕੁਝ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਟੀ ਪੱਗ ਮੋੜੀ ਨਹੀਂ ਸੁਣਿਆ ਪੱਗ ਮੋੜੀ ਨਹੀਂ ਤਾਰੀ ਫਿਰਦੇ ਰੂਪ ਕਸਾਈਆਂ ਇਹੋ ਜੇ ਰੁਲਦੇ ਨੇ ਇਹੋ ਜੇ ਰੁਲਦੇ ਨੇ ਰੁਲਦੀ ਜੋ ਢੇਰਾਂ ਤੇ ਰੱਤੀ ਉਹ ਜੇ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਟੀ ਉਹ ਜੇ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਟੀ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਟੀ ਕੁਝ ਪਾਪੀ ਬੰਦਿਆਂ ਨੇ ਆਪਣੀ ਅਕਲ ਦੀ ਅਰਥੀ ਕੱਟੀ ਹੋ
ਸਤਿਕਾਰਯੋਗ ਸਾਧ ਸੰਗਤ ਤੁਸੀਂ ਸਾਰੇ ਜਣੇ ਬਹੁਤ ਪ੍ਰੇਮ ਨਾਲ ਬੈਠ ਕੇ ਸੁਣਦੇ ਹੋ ਜਿੱਥੇ ਤੁਸੀਂ ਧਿਆਨ ਨਾਲ ਸੁਣਦੇ ਹੋ ਉੱਥੇ ਢਾਡੀ ਜੱਥੇ ਨੂੰ ਮਾਇਆ ਦੇ ਰੂਪ ਅੰਦਰ ਬਹੁਤ ਵੱਡਾ ਮਾਣ ਸਨਮਾਨ ਮਿਲ ਰਿਹਾ ਹੈ। ਅਸਲ ਮੈਨੇ ਵਿੱਚ ਅਸੀਂ ਮਾਣ ਸਨਮਾਨ ਦੇ ਕਾਬਲ ਨਹੀਂ ਹੈ, ਮੈਂ ਆਪ ਜੀ ਦੇ ਪਿਆਰ ਮੋਰੇ ਸਿਰ ਝੁਕਾਉਣਾ। ਆਪ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਚਰਨਾਂ 'ਚ ਅਰਦਾਸ ਹੈ, ਵਾਹਿਗੁਰੂ ਜੀ ਮੇਰਾ ਨਾਮ ਹੀ ਪਾਉਣ, ਗੁਰੂ ਤੇਗ ਬਹਾਦਰ ਜੀ ਕਿਰਪਾ ਕਰਨ, ਸਾਰੀ ਸੰਗਤ ਨੂੰ ਗੁਰਬਾਣੀ ਦਾ ਪਿਆਰ, ਨਿਤਨੇਮ ਦੀ ਦਾਤ, ਗੁਰੂ ਗੁਰੂ ਜਪਣ ਦਾ ਬਲ, ਗੁਰਦੇਵ ਪਿਤਾ ਜੀ ਆਪਣੇ ਦਰ ਆਈਆਂ ਸਾਰੀਆਂ ਸੰਗਤਾਂ ਨੂੰ ਬਖਸ਼ਿਸ਼ ਕਰਨ। ਬਹੁਤ ਹੀ ਸਤਿਕਾਰਯੋਗ ਇਸ ਗੁਰਦੁਆਰਾ ਸਾਹਿਬ ਜੀ ਦੇ ਸਾਰੇ ਪ੍ਰਬੰਧਕ ਸਾਹਿਬਾਨ ਸਭਨਾਂ ਵੱਲੋਂ ਢਾਡੀ ਜੱਥੇ ਨੂੰ ਸਤਿਕਾਰ ਮਿਲਿਆ। ਬਹੁਤ ਹੀ ਸਤਿਕਾਰਯੋਗ ਗਿਆਨੀ ਹਰਚੰਦ ਸਿੰਘ ਜੀ ਜੋ ਇਸ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬਾਨ ਨੇ, ਉਹਨਾਂ ਵੱਲੋਂ ਢਾਡੀ ਜੱਥੇ ਨੂੰ ਪਿਆਰ ਮਿਲਿਆ। ਇਲਾਕੇ ਭਰ ਦੀਆਂ ਤਮਾਮ ਸੰਗਤਾਂ ਗੁਰੂ ਚਰਨਾਂ ਵਿੱਚ ਬਿਰਾਜਮਾਨ ਨੇ। ਸਾਧਣਾ ਨਗਰ ਤੋਂ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਬਿਰਾਜਮਾਨ ਹੈ। ਮੇਰੀ ਢਾਡੀ ਸ਼੍ਰੇਣੀ ਦੇ ਵਿੱਚੋਂ ਜੇ ਮੈਂ ਨਾਮ ਨਾ ਭੁੱਲਦਾ ਹੋਵਾਂ ਤਾਂ ਸ਼ਾਇਦ ਭਾਈ ਦਾਰਾ ਸਿੰਘ, ਭਾਈ ਦਾਰਾ ਸਿੰਘ ਜੀ ਸੰਗਤ ਵਿੱਚ ਬਿਰਾਜਮਾਨ ਨੇ। ਮੈਂ ਨਾਮ ਗਿਆਨੀ ਜੀ ਭੁੱਲ ਜਾਂਦਾ ਬਹੁਤਿਆਂ ਦੇ, ਮੈਨੂੰ ਵੱਧ ਥੋੜ੍ਹੀ ਹੈ। ਸਤਿਗੁਰੂ ਜੀ ਤੁਹਾਡੇ ਸਾਰਿਆਂ ਨਾਲ ਇਹ ਗੁਰਮਤ ਦੀ ਮੁਹੱਬਤ ਦਾਤਾ ਬਣਾਈ ਰੱਖਣ। ਸਿਆਣਾ ਨਗਰ ਤੋਂ ਸਾਡੇ ਵੱਡੇ ਭਰਾ ਸਰਦਾਰ ਹਰਜੀਤ ਸਿੰਘ ਜੀ ਬੈਠੇ ਆ, ਉਹਨਾਂ ਵੱਲੋਂ ਸਤਿਕਾਰ ਮਿਲਿਆ। ਆਪ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਮੈਂ ਗੁਰੂ ਚਰਨਾਂ 'ਚ ਅਰਦਾਸ ਕਰਦਾ। ਇਹ ਗੁਰਦੁਆਰਾ ਸਾਹਿਬ ਵਾਸਤੇ ਜਿਨ੍ਹਾਂ ਪਰਿਵਾਰਾਂ ਨੇ ਜ਼ਮੀਨ ਅਰਦਾਸ ਕਰਵਾਈ, ਸਤਿਕਾਰਯੋਗ ਬਾਬਾ ਅਜੀਤ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਨੇ ਸਭ ਤੋਂ ਪਹਿਲਾਂ ਨੌਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਉਸ ਤੋਂ ਬਾਅਦ ਵਿੱਚ ਬਲ ਪਰਿਵਾਰ ਅਤੇ ਸੱਚਖੰਡ ਵਾਸੀ ਭਾਈ ਪ੍ਰੀਤਮ ਸਿੰਘ ਜੀ ਢਾਹ ਸਾਹਿਬ, ਇਹਨਾਂ ਸਾਰੇ ਪਰਿਵਾਰਾਂ ਨੂੰ ਦਾਤਾ ਜੀ ਆਪਣੇ ਚਰਨਾਂ ਦੀ ਗੂੜੀ ਮੁਹੱਬਤ ਬਖਸ਼ਿਸ਼ ਕਰਨ। ਇੱਥੇ ਇੱਕ ਸਿੰਘ ਬਿਰਾਜਮਾਨ ਸਨ, ਚਲੇ ਗਏ, ਉਹਨਾਂ ਦੀਆਂ ਦੋਨੋਂ ਬਾਹਾਂ ਨਹੀਂ ਹੈਗੀਆਂ ਤੇ ਦੋਨੋਂ ਬਾਹਾਂ ਨਹੀਂ ਹੈ। ਸਾਡਾ ਛੋਟਾ ਵੀਰ ਹੈ ਤੂਫਾਨ ਸਿੰਘ ਉਹਨਾਂ ਦਾ ਨਾਮ, ਘਟਾਰੋਂ ਪਿੰਡ ਤੋਂ ਨੇ। ਤੇ ਬੜੀ ਚੰਗੀ ਇਹਨਾਂ ਦੀ ਆਦਤ ਹੈ ਕਿ ਪੈਰਾਂ ਦੇ ਨਾਲ ਦਮਾਲਾ ਸਜਾਉਂਦੇ ਆ, ਪੈਰਾਂ ਦੇ ਨਾਲ। ਜਿਹਨਾਂ ਲੋਕਾਂ ਦੇ ਹੱਥ ਨੇ ਉਹ ਬਹੁਤੇ ਲੋਕ ਕਿਸ ਕਤਲ ਕਰਵਾਈ ਜਾਂਦੇ ਨੇ, ਸਿੱਖੀ ਤੋਂ ਇਨਕਾਰੀ ਆਈ ਜਾਂਦੇ ਨੇ। ਤਾਂ ਇਸ ਬੱਚੇ ਦੀਆਂ ਦੋਨੋਂ ਬਾਹਾਂ ਨਹੀਂ ਹੈਗੀਆਂ ਤੇ ਵੇਖੋ ਕਿੰਨਾ ਸੋਹਣਾ ਦਮਾਲਾ ਸਜਾਉਂਦਾ ਹੈ। ਮਾਲਕ ਕਿਰਪਾ ਕਰੇ ਆਪਣੇ ਚਰਨਾਂ ਦਾ ਪੂਰਾ ਪਿਆਰ ਬਖਸ਼ਿਸ਼ ਕਰਨ। ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਚਰਨਾਂ ਦੇ ਵਿੱਚ ਕਾਮਨਾ ਕਰਦਾ ਹਾਂ। ਅੱਜ ਗਲਾ ਬੜਾ ਖਰਾਬ ਹੈ ਪਰ ਤੁਸੀਂ ਫਿਰ ਵੀ ਬੜੇ ਧਿਆਨ ਨਾਲ ਸਰਵਣ ਕਰ ਰਹੇ ਹੋ, ਮੈਂ ਆਪ ਜੀ ਦਾ ਦਿਲੋਂ ਕਰਜ਼ਦਾਰ ਹੈ ਕਿਉਂਕਿ ਲਗਾਤਾਰ ਦੀਵਾਨ ਤੇ ਬਾਕੀ ਦੂਰ ਦੁਰਾਡੇ ਦੇ ਪੰਧ ਲੰਮੇਰਾ ਸਫ਼ਰ ਗਲੇ ਦੇ ਉੱਤੇ ਥੋੜ੍ਹਾ ਜਿਹਾ ਪ੍ਰਭਾਵ ਪੈ ਗਿਆ ਪਰ ਤੁਸੀਂ ਧਿਆਨ ਨਾਲ ਸੁਣਦੇ ਹੋ, ਮੈਂ ਆਪ ਜੀ ਦਾ ਕਰਜ਼ਦਾਰ ਹੈ। ਮੇਰੇ ਸਤਿਕਾਰਯੋਗ ਵੀਰ ਜਗਜੀਤ ਸਿੰਘ ਜੀ ਕੁੱਪਰ ਹੀੜਾ ਨਗਰ ਤੋਂ, ਬਹੁਤ ਇਤਿਹਾਸਕ ਨਗਰ ਹੈ ਤੇ ਉੱਥੋਂ ਖਾਲਸਾ ਜੀ TV.com ਇਹਨਾਂ ਦਾ ਆਪਣਾ ਯੂਟਿਊਬ ਚੈਨਲ ਹੈ। ਬਹੁਤ ਪ੍ਰੇਮ ਕਰਦੇ ਨੇ ਦਾਤਾ ਜੀ, ਮੁਹੱਬਤ ਬਣਾਈ ਰੱਖਣ। ਇਹ ਅੱਖਰ ਅੱਖਰ ਜੋ ਬੋਲਿਆ ਜਾ ਰਿਹਾ, ਇਹ ਇੰਟਰਨੈਟ ਦੇ ਉੱਤੇ ਸਾਂਭਿਆ ਜਾ ਰਿਹਾ, ਦੋ ਚੈਨਲਾਂ ਦੇ ਉੱਤੇ, ਢਾਡੀ ਵਿਰਾਸਤ ਉੱਤੇ ਤੇ ਖਾਲਸਾ ਜੀ ਚੈਨਲ ਦੇ ਉੱਤੇ ਇਹ ਪ੍ਰੋਗਰਾਮ ਲਾਈਵ ਕੀਤਾ ਹੋਇਆ ਭਰਾ ਨੇ। ਮੈਂ ਇਹਨਾਂ ਦੇ ਨਾਲ ਅਰਦਾਸ ਕਰਦਾ ਕਿ ਪ੍ਰੇਮ ਦਾਤਾ ਜੀ ਬਣਾਈ ਰੱਖਣ। ਪ੍ਰਾਰਥਨਾ ਕਰ ਰਿਹਾ ਸੀ ਡਾਕਟਰ ਹਰਬੰਸ ਲਾਲ ਖੰਨਾ, ਮੌਤ ਨੂੰ ਆਵਾਜ਼ਾਂ ਮਾਰਦਾ ਸਿਆਣੇ ਕਹਿੰਦੇ ਨੇ ਜਦੋਂ ਗਿੱਦੜ ਦੇ ਮਾੜੇ ਦਿਨ ਆਉਂਦੇ ਤਾਂ ਪਿੰਡ ਵੱਲੋਂ ਭੱਜਦਾ, ਜਦੋਂ ਸ਼ਰਾਬੀ ਦੇ ਮਾੜੇ ਦਿਨ ਆਉਂਦੇ ਉਹ ਕੋਠੇ ਚੜ ਕੇ ਭੰਗੜਾ ਪਾਉਂਦਾ, ਜਦੋਂ ਸਤਸੰਗਤ ਕਿਸੇ ਲੀਡਰ ਦੇ ਮਾੜੇ ਦਿਨ ਆਉਂਦੇ ਆ ਉਹ ਸਿੱਖੀ ਨਾਲ ਵੈਰ ਕਮਾਉਣ ਲੱਗ ਜਾਂਦਾ, ਜਦੋਂ ਕਿਸੇ ਆਗੂ ਦੇ ਮਾੜੇ ਦਿਨ ਆਉਂਦੇ ਉਹ ਸਿੱਖੀ ਨਾਲ ਵੈਰ ਕਮਾਉਂਦਾ। ਇਹ ਸਿੱਖਾਂ ਦੇ ਗਲ ਪੈ ਗਿਆ ਤੇ ਬੜੀ ਵਾਰ ਅਖਬਾਰਾਂ ਵਿੱਚ ਬੜੇ ਫੁੰਕਾਰੇ ਮਾਰਦਾ ਸੀ, ਇਹਨੇ ਅਖਬਾਰਾਂ ਵਿੱਚ ਸਿੱਖੀ ਦੇ ਬਰਖਿਲਾਫ ਬੜੀ ਭੜਾਸ ਕੱਢਣੀ, ਇਹਨੇ ਬਹੁਤ ਬਕਵਾਸ ਕਰਨਾ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਢਿੰਡਰਾਂ ਵਾਲੇ ਉਹ ਜਗਬਾਣੀ ਅਖਬਾਰ ਜ਼ਿਆਦਾ ਪੜ੍ਹਦੇ ਹੁੰਦੇ ਸੀ, ਜਗਬਾਣੀ ਅਖਬਾਰ ਵਿੱਚ ਸਿੱਖ ਧਰਮ ਦੇ ਬਰਖਿਲਾਫ ਉਹਨਾਂ ਸਮਿਆਂ ਵਿੱਚ ਬਹੁਤ ਜ਼ਿਆਦਾ ਕੁਛ ਲਿਖਾਉਂਦਾ ਰਿਹਾ। ਅੱਜ ਕੱਲ੍ਹ ਤਾਂ ਚਲੋ ਵਿਜੇ ਚੋਪੜਾ ਜੀ ਹੋਣਾ ਨੇ ਆਪਣੇ ਆਪ ਨੂੰ ਉਸ ਰਸਤੇ ਤੋਂ ਹਟਾ ਕੇ ਬੜਾ ਸੁਧਾਰ ਕਰਨ ਦਾ ਯਤਨ ਕਰ ਰਹੇ ਆ, ਪਰ ਉਸ ਟਾਈਮ ਇਹ ਜਗਬਾਣੀ ਅਖਬਾਰ ਸਿੱਖ ਧਰਮ ਦੇ ਬਰਖਿਲਾਫ ਬੜਾ ਕੁਝ ਲਿਖਦੀ ਸੀ ਤੇ ਇਹੀ ਕਾਰਨ ਸੀ ਕਿ ਸੰਤ ਜਰਨੈਲ ਸਿੰਘ ਜਗਬਾਣੀ ਅਖਬਾਰ ਹੀ ਪੜ੍ਹਦੇ ਹੁੰਦੇ ਸੀ। ਉਹਨਾਂ ਨੇ ਜਦੋਂ ਕਿਤੇ ਪੇਪਰ ਪੜ੍ਹਨਾ ਉਹ ਜਗਬਾਣੀ ਅਖਬਾਰ ਪੜ੍ਹਨੀ, ਕਿਉਂਕਿ ਉਹਦੇ ਵਿੱਚ ਸਿੱਖਾਂ ਦੇ ਬਰਖਿਲਾਫ ਜੋ ਲਿਖਿਆ ਹੋਣਾ ਫਿਰ ਉਹਨਾਂ ਨੇ ਉਹਦੇ ਉੱਤਰ ਵਜੋਂ ਪੱਤਰਕਾਰਾਂ ਦੇ ਵਿੱਚ ਜਵਾਬ ਦੇਣੇ। ਤਾਂ ਕਈ ਵਾਰ ਸਵਾਲ ਪੱਤਰਕਾਰਾਂ ਨੇ ਕਰਨਾ ਕਿ ਹਰਬੰਸ ਲਾਲ ਖੰਨਾ ਤੁਹਾਡੇ ਬਰਖਿਲਾਫ, ਤੁਹਾਡੇ ਦਮਦਮੀ ਟਕਸਾਲ ਦੇ ਬਰਖਿਲਾਫ, ਸਿੰਘਾਂ ਦੇ ਬਰਖਿਲਾਫ, ਗੁਰਦੁਆਰਾ ਸਾਹਿਬਾਨਾਂ ਦੇ ਬਰਖਿਲਾਫ ਤੇ ਗੁਰੂਆਂ ਦੇ ਬਰਖਿਲਾਫ ਬੜਾ ਕੁਝ ਬੋਲਦਾ ਹੈ। ਸੰਤ ਜੀ ਤੁਸੀਂ ਕਦੇ ਜਵਾਬ ਨਹੀਂ ਦਿੱਤਾ ਤੇ ਸੰਤਾਂ ਨੇ ਕਹਿਣਾ ਛੱਡੋ ਜੀ, ਮਰਿਆ ਸੱਪ ਕਾਹਨੂੰ ਗਲ ਪਾਉਣਾ, ਮਰਿਆ ਸੱਪ ਹੈ ਕਾਹਨੂੰ ਗਲ ਪਾਉਣਾ। ਪਰ ਹੁਣ ਮਰਿਆ ਸੱਪ ਜੇ ਆਪਣੇ ਆਪ ਹੀ ਆ ਕੇ ਗਲ ਪਾ ਜਾਵੇ
ते फिर तो कोई हल करना ही पौगा ना। सत संगत एक निकी जी उदाहरण मैं आप जी की सेवा च होर कहना। गुरु नानक पातशाह जी का आप प्रकाश पर्व थोड़े दिन पहला मना के हटे हैं। जो गुरु साहब जी ने पंडित हरजाल जंजू पाउण आया ना तो गुरु साहब ने क्या कहन लगे पंडित जी तुहाडा जंजू डुप्लीकेट है। मैं पाउण नूं तां तैयार है जंजू पर पाउणा पर मैं तुहाडे वाला नहीं पाउणा। पाउणा उह है मेरे गल विच पा दिओ जे हैगा तां। उह कहिंदे किहड़ा? गुरु नानक साहब जी कहन लगे ना वह टुटै ना मल लगे ना वह जलै ना जाए। जिहड़ा कदे मैला ना होवे जिहड़ा कदे टुटे ना जिहड़ा अग विच सड़े ना इदां दा जंजू पा दिओ। ते पंडित कहन लगा वह जंजू कि गुरु नानक पातशाह जी ने 471 अंग है गुरु ग्रंथ साहब का उत्तर दिता। वह कहते दया कपा संतोख सूत जत गंढी सत बट एहो जनेऊ जी का हाई तो पांडे घत जे हैगा तो पा दे। हुण जिहड़े जंजू नूं नकली कहा जिहड़े जंजू नूं डुप्लीकेट कहा ते औरंगजेब उही जंजू ला रहा है। ते हुण पहले जामे अंदर बाबा कह रहा वे जंजू नकली आ ते नकली जंजू लथ दे तो फिर लथ देने चाहिए आम बंदा आखूगा। पर सतसंगत नौवें पातशाह कहिंदे जंजू लाउण ही नहीं देने तैनू। पहले जामे च कहिंदे पाउण नहीं देना नौवें जामे च कहिंदे लाउण नहीं देना। कारण की है? पहले जामे विच धक्के नाल गल पाया जा रहा सी ते नौवें जामे च धक्के नाल लाया जा रहा सी। गुरु महाराज धक्केशाही दे बरखिलाफ है ते अज हरबंस लाल खन्ने होणी कहिंदे कि सिखां नूं जंजू दुबारा पा लेना चाहिए। इतने साडे विचों निकले अखे इन्होंने तो कृपाना उदों ही चक्कियां सी जदों औरंगजेब होणी मुसीबत साडे उत्ते पहाड़ सुटदे सन ते हुण कृपाना की लोड़ ही नहीं हैगी उन्हें जंजू पा लेने चाहिए। अज RSS भी यही करती है ना कि सिखां नूं गाते ला के दुबारा जंजू पा लेने चाहिए। तो हिंदुआ का हिस्सा ने मैं पहला गल कही है कवि चरण सिंह सफरी के बोल है कि आरे भट्ठियां रंबियां सी देगां विचों निकले भला सानू समझाउण दी लोड़ की है। वह साडे मूँह ते कौम दशमेश लिखिया थो तो दस्तखत कराउण दी लोड़ की। साडा इक वखरा धर्म है। जदों गुरु ग्रंथ साहिब दे अंदर एक बाबे ने लिख दिता कि ना हम हिंदू ना मुसलमान ते फिर किहड़े मूँह नाल कही जांदे ने कि सिख तां हिंदू ही है। जदों गुरु ग्रंथ साहिब दे विच लिखिया गया कि ना हम हिंदू ना मुसलमान साडा तां वखरा धर्म है। हुण वखरे धर्म दे उत्ते किंतु परंतु करन वाला खन्ना जदों इह जलूस कढ़दा अपनी अकल दा अपनी अकल दा जनाजा कढ़दा दरबार साहिब दे कोल दी बड़े शांति पूर्वक इन्हां नूं जान दिता गया। इन्हां ने दरबार साहिब नूं वेख के बड़े उच्ची उच्ची जोश दे नाल सुरीले अते जहरीले नारे मारने शुरू किए। पर सिख कौम दे जिगरे नूं नमस्कार करियो सिखां ने कुछ नहीं किया। हालांकि 1981 ईस्वी दे विच खाड़कू लहर पूरे जोबन ते सी। 1981 ईस्वी दे विच भिंडरां वाले महापुरशां दे नाल प्यार करन वाले सिंह जिधर किते जांदे सी सन्नाटा छा जांदा सी। पर सारे सिंघां ने कुछ नहीं कहा। इहदे इह सारे साथियां दे जलसे दे अंदर जिन्ने ने किसे नूं कुछ नहीं आख्या। इह होर अगे चले गए भंडारी पुल लंघन लगे तां उत्थे इक सियाणा बजुर्ग साइकल दे उत्ते आ रहा सी। उहनूं रोक लिया उहनूं फड़ के कुटिया। ਉਹ ਦੁਹਾਈ ਪਾ ਕੇ ਕਹਿੰਦਾ ਮੇਰੀ ਮੇਰਾ ਕਸੂਰ ਕੀ ਆ ਮੇਰਾ ਦੋਸ਼ ਕੀ ਆ। ਉਹ ਕਹਿੰਦੇ ਤੂੰ ਸਿੱਖ ਹੈ ਇਸ ਲਈ ਤੈਨੂੰ ਕੁੱਟ ਰਿਹਾ ਤੇਰੇ ਸਿਰ ਤੇ ਪੱਗ ਨਹੀਂ ਰਹਿਣ ਦੇਣੀ। ਪੱਗ ਲਾਈ ਤੇ ਢਾਂਗੇ ਵਿੱਚ ਪਸਾ ਕੇ ਪੱਗ ਨਾਲ ਹੀ ਲੈ ਗਿਆ। ਹੋਰ ਅੱਗੇ ਵੱਡਾ ਜਿਗਰਾ ਕਰਕੇ ਸੁਣਿਓ ਮੈਂ ਢਾਡੀ ਕਲਾ ਦੀ ਸੁੰਦਰ ਬੰਦਗੀ ਸਾਖਾ ਆਪ ਜੀ ਦੀ ਸੇਵਾ ਦੇ ਵਿੱਚ ਪੇਸ਼ ਕਰਾਉਣ ਲੱਗਾ। ਇਹ ਅੰਮ੍ਰਿਤਸਰ ਸਾਹਿਬ ਰੇਲਵੇ ਸਟੇਸ਼ਨ ਤੇ ਗਏ। ਰੇਲਵੇ ਸਟੇਸ਼ਨ ਦੇ ਉੱਤੇ ਦਰਬਾਰ ਸਾਹਿਬ ਦਾ ਮਾਡਲ ਲੱਗਿਆ ਹੋਇਆ ਤੇ ਖੰਨੇ ਨੇ ਬੂਟ ਪਾਏ ਹੋਏ। ਇਹ ਮਾਡਲ ਦੇ ਉੱਤੇ ਚੜ ਕੇ ਭੰਗੜਾ ਪਾਉਂਦਾ ਠੁੱਡੇ ਮਾਰ ਮਾਰ ਕੇ ਇਹਨੇ ਦਰਬਾਰ ਸਾਹਿਬ ਦਾ ਮਾਡਲ ਤੋੜ ਦਿੱਤਾ। ਦੇਖੋ ਦਰਬਾਰ ਸਾਹਿਬ ਨਾਲ ਕਿਸੇ ਦਾ ਕੀ ਵੈਰ ਹੈ? ਉੱਥੇ ਤੇ ਸਾਰਿਆਂ ਦੇ ਹੱਕ ਵਿੱਚ ਅਰਦਾਸ ਹੁੰਦੀ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਉਹ ਦਰਬਾਰ ਸਾਹਿਬ ਤੇ ਸਾਰੀ ਦੁਨੀਆ ਦਾ ਸਾਂਝਾ। ਹਾਂ ਅਕਾਲ ਤਖ਼ਤ ਸਾਹਿਬ ਇਕੱਲੇ ਸਿੱਖਾਂ ਦਾ ਹੈ। ਜਿਹੜਾ ਅਕਾਲ ਤਖ਼ਤ ਸਾਹਿਬ ਹੈ ਨਾ ਉਹ ਭੁੱਲਿਓ ਨਾ ਇਕੱਲੇ ਸਿੱਖਾਂ ਦਾ ਹੀ ਹੈ। ਉਹ ਸਾਰੀ ਦੁਨੀਆ ਦਾ ਸਾਂਝਾ ਨਹੀਂ ਹੈ। ਦਰਬਾਰ ਸਾਹਿਬ ਦਾ ਹੁਕਮਨਾਮਾ ਸਾਰੀ ਦੁਨੀਆ ਲਈ ਹੁੰਦਾ ਤੇ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਇਕੱਲੇ ਸਿੱਖਾਂ ਵਾਸਤੇ ਹੁੰਦਾ। ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਜਿਹੜਾ ਉਹ ਇਕੱਲੇ ਸਿੱਖਾਂ ਦਾ ਹੈ। ਇਹੀ ਕਾਰਨ ਹੈ ਕਿ ਕਈ ਵਾਰ ਗਾਂਧੀ ਪਰਿਵਾਰ ਮੱਥਾ ਟੇਕਣ ਆਇਆ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਉਹਨਾਂ ਨੂੰ ਰੋਕਿਆ ਨਹੀਂ। ਪਰ ਅਕਾਲ ਤਖ਼ਤ ਸਾਹਿਬ ਤੇ ਜਦੋਂ ਜਾਣ ਲੱਗਦੇ ਨੇ ਤੇ ਸਿੰਘ ਅੱਗੇ ਖਲੋ ਕੇ ਕਹਿ ਦਿੰਦੇ ਇੱਧਰ ਤੁਹਾਨੂੰ ਅਸੀਂ ਮੱਥਾ ਨਹੀਂ ਟੇਕਣ ਦੇਣਾ ਕਿਉਂਕਿ ਤੁਸੀਂ ਇਸ ਘਰ ਨਾਲ ਮੱਥਾ ਲਾਇਆ ਹੋਇਆ।
ਜਿਨ੍ਹਾਂ ਨੇ ਮੱਥਾ ਲਾ ਹੀ ਲਿਆ ਫਿਰ ਉਹਨੂੰ ਮੱਥਾ ਟੇਕਣ ਦਾ ਅਧਿਕਾਰ ਵੀ ਕੀ ਦੇਣਾ ਸਤਸੰਗਤ। ਹਾਂ ਕਿਤੇ ਖਿਮਾ ਮੰਗਣਗੇ ਤੇ ਗੱਲ ਬਾਦੀ ਹੈ, ਪਰ ਖਿਮਾ ਮੰਗੀ ਗਈ ਕਿਵੇਂ ਮੰਗੀ ਗਈ? ਮਰੇ ਵੀ ਸਿੱਖ, ਮਾਰਨ ਵਾਲੇ ਵੀ ਸਿੱਖ ਸਤਸੰਗਤ। ਤੇ ਜਦੋਂ ਮੁਆਫੀ ਮੰਗਣ ਦੀ ਗੱਲ ਆਈ ਤਾਂ ਸਿੱਖ ਪ੍ਰਧਾਨ ਮੰਤਰੀ ਨੂੰ ਮੋਹਰੇ ਕੀਤਾ ਜਾਂਦਾ ਹੈ, ਮਨਮੋਹਨ ਸਿੰਘ ਤੂੰ ਮਾਫੀ ਮੰਗ। ਮਰੇ ਵੀ ਸਿੱਖ ਤੇ ਮਾਰਨ ਵਾਲੇ ਵੀ ਅੱਗੇ ਸਿੱਖ ਕੀਤੇ ਗਏ, ਰਣਜੀਤ ਸਿੰਘ ਦਿਆਲ, ਕੇ ਸੁੰਦਰ ਜੀ ਅਤੇ ਕੁਲਦੀਪ ਬਰਾੜ ਸਿੱਖਾਂ ਦੇ ਪੁੱਤ ਸੀ ਇਹ। ਇਹਨਾਂ ਨੂੰ ਅੱਗੇ ਕੀਤਾ ਗਿਆ ਕਿ ਸਿੱਖ ਹੀ ਸਿੱਖਾਂ ਨੂੰ ਮਾਰ ਰਹੇ ਨੇ, ਤੇ ਮੁਆਫੀ ਵੀ ਸਿੱਖਾਂ ਕੋਲੋਂ ਮੰਗਵਾਈ ਗਈ। ਕਰਨ ਵਾਲੇ ਆਪ ਆਪਣੀ ਗੱਲ ਹੋਰ ਪਾਸੇ ਨਾਲ ਲੈ ਜਾਵਾਂ। ਗੁਰੂ ਕੀ ਸੰਗਤ ਜੀ, ਤਵਜੋ ਦੇ ਕੇ ਸੁਣਿਓ, ਇੱਕ ਇੱਕ ਅੱਖਰ ਨੂੰ ਮਨ ਵਿੱਚ ਜਗ੍ਹਾ ਦੇਣੀ। ਇਹ ਜਦੋਂ ਦਰਬਾਰ ਸਾਹਿਬ ਦੇ ਲਈ ਮਾਡਲ ਭੰਨਿਆ, ਉੱਥੇ ਗੁਰੂ ਰਾਮਦਾਸ ਜੀ ਦੀ ਕਲਪਨਿਕ ਫੋਟੋ ਲੱਗੀ ਹੋਈ ਸੀ। ਉਹ ਕਲਪਨਿਕ ਫੋਟੋ ਸਿੱਖ ਫੋਟੋ ਦੇ ਪੁਜਾਰੀ ਨਹੀਂ ਹੈਗੇ, ਪਰ ਬਹੁਤੇ ਸਿੱਖਾਂ ਦੀ ਆਸਥਾ ਫੋਟੋਆਂ ਦੇ ਨਾਲ ਜੁੜੀ ਹੋਈ ਹੈ। ਮੈਂ ਤੁਹਾਨੂੰ ਵੈਸੇ ਬੇਨਤੀ ਕਰਦਾ ਕਿ ਜਦੋਂ ਆਪਾਂ ਸਕੂਲੇ ਨੈਣਾ ਪੜ੍ਹਨਾ ਪਾਉਂਦੇ ਹਾਂ ਨਾ, ਤਾਂ ਪਹਿਲਾ ਕਾਇਦਾ ਜਿਹੜਾ ਉਹਨੂੰ ਦਿੰਦੇ ਹੋ ਫੋਟੋਆਂ ਵਾਲਾ ਹੁੰਦਾ। ਇਹ ਐਪਲ ਬੀ ਬੈਟ ਸੀ ਕੈਟ ਨਾਲ ਫੋਟੋ ਹੁੰਦੀ, ਊੜਾ ਊਠ ਐਡਾ ਅੱਖ ਈੜੀ ਇੱਟ ਨਾਲ ਫੋਟੋ ਹੁੰਦੀ ਹੈ। ਪਰ ਜੇ ਬੱਚਾ 15 ਸਾਲ ਸਕੂਲੇ ਪੜ੍ਹਦਾ ਰਹੇ ਤੇ ਉਹਨੂੰ ਨਿਆਣੇ ਨੂੰ ਕਹੀਏ ਵੀ ਕਾਕਾ ਕਿਤਾਬ ਪੜ੍ਹ ਕੇ ਦਿਖਾ, ਤੇ ਕਾਕਾ ਕਹੇ ਕਿ ਪਹਿਲਾਂ ਫੋਟੋਆਂ ਵਾਲੀ ਕਿਤਾਬ ਲੈ ਕੇ ਆਓ, ਮੂਰਤਾਂ ਵਾਲੀ ਕਿਤਾਬ ਲੈ ਕੇ ਆਓ ਤਾਂ ਪੜ੍ਹੂੰਗਾ, ਫਿਰ ਇਹਦਾ ਮਤਲਬ ਹੈ ਕਿ 15 ਸਾਲ ਗਾਲ ਹੀ ਹੈ, ਪੜ੍ਹਿਆ ਤਾਂ ਕੁਝ ਵੀ ਨਹੀਂ, ਫੋਟੋਆਂ ਨਾਲੇ ਜੁੜਿਆ। ਆਪਾਂ ਨੂੰ 20-20 ਸਾਲ ਹੋ ਗਿਆ ਗੁਰਦੁਆਰੇ ਆਉਂਦਿਆਂ, ਪਰ ਅਜੇ ਤੱਕ ਅਸੀਂ ਫੋਟੋਆਂ ਨਾਲ ਹੀ ਜੁੜੇ ਰਹਾਂਗੇ। ਅਸੀਂ ਅੱਖਰਾਂ ਨਾਲ ਕਦੋਂ ਜੁੜਨਾ? ਇਹ ਆਪਣੇ ਸਵੈ ਮਾਨ ਝਾਤੀ ਮਾਰਨਾ, ਸਵੈ ਪੜਚੋਲ ਕਰਦਿਆਂ ਹੋਇਆ ਸਤਸੰਗਤ। ਫੋਟੋ ਦੇ ਪੁਜਾਰੀ ਨਹੀਂ ਸਿੱਖ, ਪਰ ਬਹੁਤੇ ਸਿੱਖਾਂ ਦੀ ਆਸਥਾ। ਗੁਰੂ ਰਾਮਦਾਸ ਦੀ ਕਲਪਨਿਕ ਫੋਟੋ ਲੱਗੀ ਆ। ਹਰਬੰਸ ਲਾਲ ਖੰਨਾ ਇੱਕ ਸਿਗਰਟ ਨੂੰ ਅੱਗ ਲਾਉਂਦਾ ਤੇ ਅੱਗ ਲਾ ਕੇ ਚੇਪੀ ਦੇ ਨਾਲ ਉਹ ਧੁਖਦੀ ਹੋਈ ਸਿਗਰਟ ਗੁਰੂ ਰਾਮਦਾਸ ਜੀ ਦੇ ਮੂੰਹ ਦੇ ਉੱਤੇ ਲਾ ਕੇ ਚਿਪਕਾ ਦਿੱਤੀ ਤੇ ਨਾਲ ਪੱਤਰਕਾਰਾਂ ਨੂੰ ਕਹਿੰਦਾ ਆ ਵੇਖੋ ਸਿੱਖ ਕਹਿੰਦੇ ਨੇ ਕਿ ਬੀੜੀਆਂ ਬੰਦ ਕਰਨੀਆਂ ਅੰਮ੍ਰਿਤਸਰ ਤੋਂ, ਇਹ ਤਾਂ ਵੇਖੋ ਇਹਨਾਂ ਦਾ ਗੁਰੂ ਵੀ ਅਖੇ ਸਿਗਰਟਾਂ ਪੀਂਦਾ, ਭੇੜਾ ਬਹਿ ਗਿਆ ਇੱਦਾਂ ਦੇ ਪਾਪੀ ਦਾ। ਸਤਸੰਗਤ, ਸਿੱਖਾਂ ਦੇ ਜਿਗਰੇ ਦੀ ਕਹਾਣੀ ਜਿੱਥੇ ਸੁਣੀ ਆ, ਹੁਣ ਮੈਂ ਆਪ ਜੀ ਨੂੰ ਦੱਸਣ ਲੱਗਾ ਵੀ ਖੰਨੇ ਦੀ ਗਿਣਤੀ ਪੁੱਠੀ ਕਿਵੇਂ ਸ਼ੁਰੂ ਹੋਣ ਲੱਗੀ। ਬਹੁਤ ਲੋਕ ਕਹਿੰਦੇ ਨੇ ਸਿੱਖ ਐਵੇਂ ਬੰਦਾ ਮਾਰ ਦਿੰਦੇ ਨੇ, ਐਵੇਂ ਥੋੜ੍ਹਾ ਮਾਰ ਦਿੰਦੇ, ਸਿੱਖਾਂ ਦਾ ਦਿਮਾਗ ਖਰਾਬ ਥੋੜ੍ਹਾ। ਗੁਰੂ ਤੇਗ ਬਹਾਦਰ ਜੀ ਦਾ ਦਿਨ ਮਨਾ ਰਹੇ ਆਪਾਂ, ਨੌਵੇਂ ਪਾਤਸ਼ਾਹ ਤੇ ਕਹਿੰਦੇ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਨਾ ਜ਼ੁਲਮ ਕਰੋ ਤੇ ਨਾ ਜ਼ੁਲਮ ਜਰੋ, ਨਾ ਕਿਸੇ ਦੇ ਉੱਤੇ ਅਤਿਆਚਾਰ ਢਾਓ ਤੇ ਨਾ ਕਿਸੇ ਨੂੰ ਅਤਿਆਚਾਰ ਕਰਨ ਦਾ ਅਧਿਕਾਰ ਦਿਓ। ਹੁਣ ਹਰਬੰਸ ਲਾਲ ਖੰਨੇ ਨੇ ਇਹ ਕਰਤੂਤ ਕੀਤੀ। ਅਗਲੇ ਦਿਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਰਬਾਰ ਸਾਹਿਬ ਮੰਜੀ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਹੁਕਮਨਾਮਾ ਸਾਹਿਬ ਦੀ ਕਥਾ ਕਰਨ ਆਏ ਤੇ ਸੰਤਾਂ ਨੇ ਦੱਸਿਆ, ਸਿੰਘਾਂ ਨੇ ਦੱਸਿਆ ਸੰਤਾਂ ਨੂੰ ਕਿ ਬਾਬਾ ਜੀ ਇੱਥੇ ਕੱਲ੍ਹ ਆਹ ਕਰਤੂਤ ਕੀਤੀ ਆ ਖੰਨੇ ਹੋਣਾ। ਸੰਤ ਜੀ ਕਹਿਣ ਲੱਗੇ ਕੋਈ ਗੱਲ ਨਹੀਂ, ਕਰੋ ਤਿਆਰੀ ਤੇ ਆਪਾਂ ਵੀ ਫਿਰ ਇੱਕ ਜਲਾਓ ਕੱਢਾਂਗੇ। ਸੰਤਾਂ ਨੇ ਹੁਕਮਨਾਮੇ ਦੀ ਵਿਆਖਿਆ ਕਰਦਿਆਂ ਕਰਦਿਆਂ ਇਹ ਗੱਲ ਕੀਤੀ, ਕਹਿਣ ਲੱਗੇ ਖੰਨੇ ਨੂੰ ਅੱਜ ਤੱਕ ਮੈਂ ਮਿਲਿਆ ਨਹੀਂ ਕਦੇ, ਹਰਬੰਸ ਲਾਲ ਖੰਨੇ ਦੀ ਮੈਂ ਸ਼ਕਲ ਨਹੀਂ ਵੇਖੀ, ਅਖਬਾਰਾਂ ਵਿੱਚ ਉਹਦਾ ਬਕਵਾਸ ਬਹੁਤ ਪੜਿਆ, ਪਰ ਅੱਜ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਖਲੋ ਕੇ ਆਖਦਾ ਕਿ ਹਰਬੰਸ ਲਾਲ ਖੰਨਿਆ ਭਾਵੇਂ ਟੋਆ ਪੁੱਟ ਕੇ ਪਤਾਲ ਵਿੱਚ ਚਲੇ ਜਾਈ, ਜਿੱਥੇ ਮਰਜ਼ੀ ਚਲੇ ਜਾਈ, ਅੱਜ ਤੋਂ ਪੁੱਤ ਦਿਨ ਗਿਣਨੇ ਸ਼ੁਰੂ ਕਰ ਲਾ, ਦਿਨ ਦਿਹਾੜੇ ਮਾਰਾਂਗੇ, ਗੋਲੀ ਹਿੱਕ 'ਚ ਮਾਰਾਂਗੇ, ਪਿੱਠ 'ਚ ਨਹੀਂ ਮਾਰਾਂਗੇ, ਦੱਸ ਕੇ ਆਵਾਂਗੇ, ਤਿਆਰੀ ਕਰ ਲਾ। ਗੁਰੂ ਕੇ ਸਿੰਘ ਤੇਰੇ ਕੋਲੋਂ ਲੱਥੀ ਪੱਗ ਦਾ ਬਦਲਾ ਲੈਣਗੇ, ਟੁੱਟੇ ਮਾਡਲ ਦਾ ਬਦਲਾ ਲੈਣਗੇ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਖੰਨੇ ਦੇ ਵਾਸਤੇ ਭਰੇ ਦਰਬਾਰ ਅੰਦਰ ਇੱਕ ਐਲਾਨ ਇਉਂ ਕਰ ਦਿੱਤਾ ਹੈ।
ਘਰ ਕੇ ਓ ਮਾਰਾਂਗੇ ਲਲਕਾਰ ਕੇ ਕੜਿਆਣੇ ਗਾਈ ਤੈਨੂੰ ਮਾਰਾਂਗੇ ਲਲਕਾਰ ਕੇ ਕੜਿਆਣੇ ਗਾਈ ਕੜਿਆਣੇ ਗਾਈ ਕੜਿਆਣੇ ਗਾਈ ਹੋ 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 ਅਸੀਂ ਉਹ ਅਣਿਆਲੇ ਤੀਰ ਹਾਂ ਜੋ ਕਦੇ ਨਾ ਉੱਕੇ ਅਸੀਂ ਬੈਰੀ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ ਅਸੀਂ ਧੌਣ ਝੁਕਾਈ ਆਕੜੀ ਜੋ ਤਾਂ ਨੂੰ ਠੁਕੇ ਸਭ ਦੁਨੀਆ ਡਰਦੀ ਮੌਤ ਤੋਂ ਮੌਤ ਸਿੰਘਾਂ ਤੋਂ ਲੁਕੇ ਇਹ ਗੱਲ ਅਨੋਖੀ ਚੀਮਿਆ ਸਾਡੇ ਤੇ ਟੁਕੇ ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ ਨਾ ਮੁੱਕੇ ਗੁਰੂ ਕੇ ਸਿੱਖ ਤਿਆਰੀਆਂ ਕਰਨ ਲੱਗ ਪਏ ਕਿ ਹੁਣ ਹਰਬੰਸ ਲਾਲ ਖੰਨੇ ਦਾ ਆਪਾਂ ਨੰਬਰ ਲਾਉਣਾ ਸਤ ਸੰਗਤ ਸਿੱਖੀ ਨਾਲ ਵੈਰ ਕਮਾਉਣ ਵਾਲਾ ਬੰਦਾ ਕੌਣ ਬੰਦਾ ਕਿਹੜੀ ਪਾਰਟੀ ਦਾ ਕੌਣ ਬੰਦਾ ਕਿਹੜੇ ਧਰਮ ਦਾ ਹੈ ਆਪਾਂ ਸਾਰਿਆਂ ਦੀ ਇੱਜ਼ਤ ਕਰਦੇ ਹਾਂ ਕੋਈ ਬੰਦਾ ਸਿੱਖ ਧਰਮ ਨੂੰ ਨਹੀਂ ਮੰਨਦਾ ਉਹ ਨਾ ਮੰਨੇ ਕੋਈ ਪਰਵਾਹ ਨਹੀਂ ਕੋਈ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦਾ ਨਾ ਮੰਨੇ ਉਹਦੀ ਆਪਣੀ ਮੌਜ ਹੈ ਕੋਈ ਬੰਦਾ ਸਿੱਖੀ ਦਾ ਉਪਾਸਕ ਨਹੀਂ ਬਣਦਾ ਨਾ ਬਣੇ ਉਹਦੀ ਆਪਣੀ ਮੌਜ ਹੈ ਪਰ ਅਸੀਂ ਸਿੱਖੀ ਦੇ ਬਰਖਿਲਾਫ਼ ਬੋਲਣ ਦਾ ਕਿਸੇ ਨੂੰ ਹੱਕ ਥੋੜਾ ਦਿੰਦੇ ਹਾਂ ਅਸੀਂ ਸਿੱਖੀ ਦੇ ਬਰਖਿਲਾਫ਼ ਬੋਲਣ ਦਾ ਅਧਿਕਾਰ ਕਿਹਨੂੰ ਦੇਵਾਂਗੇ ਕਿਸੇ ਨੂੰ ਵੀ ਨਹੀਂ ਦੇ ਸਕਦੇ ਇਹ ਲੋਕ ਜਾਣ ਬੁੱਝ ਕੇ ਸਿੱਖਾਂ ਦੇ ਗਲ ਪਾਏ ਅੱਜ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੇ ਸ਼ਰੇ ਆਮ ਐਲਾਨ ਕੀਤਾ ਕਿ ਹਰਬੰਸ ਲਾਲ ਖੰਨਿਆ ਜਿੰਨਾ ਮਰਜ਼ੀ ਲੁਕ ਲੈ ਤੂੰ ਕੋਈ ਗੈਰ ਜ਼ਿੰਮੇਵਾਰ ਬੰਦਾ ਨਹੀਂ ਆਮ ਤੌਰ ਤੇ ਕਈ ਗੈਰ ਜ਼ਿੰਮੇਵਾਰ ਬੰਦੇ ਬੋਲਣ ਤੇ ਲੋਕ ਕਹਿੰਦੇ ਜੀ ਛੱਡੋ ਖੇੜਾ ਦਾ ਦਿਮਾਗ ਹੀ ਇੰਨਾ ਕਹਿ ਤੂੰ ਦੋ ਵਾਰ MLA ਰਹਿ ਚੁੱਕਾ ਡਾਕਟਰੀ ਦੀ ਪੜ੍ਹਾਈ ਕੀਤੀ ਆ ਤੇਰਾ ਆਪਣਾ ਮੈਡੀਕਲ ਸਟੋਰ ਹੈ ਤੂੰ ਆਪਣੇ ਘਰ ਦੇ ਵਿੱਚ ਪ੍ਰੈਕਟਿਸ ਕਰਦਾ ਲੋਕਾਂ ਨੂੰ ਦਵਾਈਆਂ ਦਿੰਦਾ ਪਰ ਤੇਰਾ ਆਪਣਾ ਦਿਮਾਗ ਖਰਾਬ ਹੈ ਹੁਣ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ ਇਹ ਹਿੰਦੀ ਦੀ ਕਹਾਵਤ ਹੈ ਤੇ ਕੁਝ ਲੋਕ ਐਸੇ ਹੁੰਦੇ ਆ ਉਹ ਛਤਰ ਖਾ ਕੇ ਉਹਨਾਂ ਦਾ ਦਿਮਾਗ ਟਿਕਾਣੇ ਆਉਂਦਾ ਹੈ ਜੁੱਤੀਆਂ ਖਾਣ ਦਾ ਰਸਤਾ ਬਣਾ ਲਿਆ ਹਰਬੰਸ ਲਾਲ ਖੰਨੇ ਨੇ ਦੇਸ਼ ਦੀ ਪ੍ਰਧਾਨ ਮੰਤਰੀ ਤਾਂ ਬੇਈਮਾਨ ਸੀ ਉਹ ਤੇ ਫਿਰ ਵੀ ਸਿਆਣਪ ਵਰਤੀ ਉਹ ਚੁੱਪ ਕਰ ਜਾਂਦੀ ਸੀ ਜਦੋਂ ਪੱਤਰਕਾਰ ਪੁੱਛਦੇ ਸੀ ਤੇ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਿਉਂ ਨਹੀਂ ਦਿੰਦੇ ਤਾਂ ਉਹ ਚੁੱਪ ਕਰਕੇ ਕਹਿ ਦਿੰਦੀ ਸੀ ਕੁਝ ਹੋਰ ਪੁੱਛ ਲਓ ਪਰ ਖੰਨੇ ਹੁਣਾਂ ਨੇ ਤਾਂ ਮੌਤ ਨੂੰ ਆਪ ਆਵਾਜ਼ਾਂ ਮਾਰੀਆਂ ਹੁਣ ਇਹਨਾਂ ਦੇ ਘਰ ਮੌਤ ਕਿਵੇਂ ਪਹੁੰਚੀ ਆ ਆਹ ਗੱਲ ਕਰਕੇ ਮੈਂ ਆਪ ਸੰਗਤ ਦੀ ਅਸੀਸ ਦਾ ਪਾਤਰ ਬਣਦਾ ਹੋਇਆ ਆਪ ਜੀ ਦੇ ਕੋਲੋਂ ਖਿਮਾ ਦਾ ਆਜ਼ਾਦ ਹੋ ਜਾਣਾ ਵਾਰ ਕਹਾਉਣ ਲੱਗਾ ਹਾਂ ਸਤ ਸੰਗਤ ਸਿੱਖੀ ਨਾਲ ਵੈਰ ਕਮਾਉਣ ਵਾਲੇ ਲੋਕਾਂ ਦੀ ਗੱਲ ਕਰ ਰਿਹਾ ਇੱਥੇ ਮੱਥਾ ਟੇਕਣ ਵਾਲੇ ਬਣਿਓ ਮੱਥਾ ਲਾਉਣ ਵਾਲੇ ਨਾ ਬਣਿਓ ਜਿਹੜੇ ਲੋਕ ਇੱਥੇ ਮੱਥਾ ਲਾ ਲੈਂਦੇ ਆ ਉਹਨਾਂ ਦਾ ਅੰਤ ਬੜਾ ਭਿਆਨਕ ਹੁੰਦਾ ਹੈ ਉਹਨਾਂ ਲੋਕਾਂ ਦਾ ਸਤ ਸੰਗਤ ਖਾਤਮਾ ਬਹੁਤ ਇੱਦਾਂ ਦੇ ਢੰਗਾਂ ਦੇ ਨਾਲ ਹੁੰਦਾ ਜਿਸ ਢੰਗਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਜ਼ਿਹਨ ਵਿੱਚ ਕਿਤੇ ਸੋਚ ਹੀ ਨਹੀਂ ਸਕਦੇ ਹਰਬੰਸ ਲਾਲ ਖੰਨੇ ਨੇ ਹੁਣ ਜਦੋਂ ਸੰਤਾਂ ਦੀ ਸਪੀਚ ਤੇ ਸ਼ਬਦ CID ਵਾਲਿਆਂ ਦੇ ਕੋਲੋਂ ਸੁਣੇ ਤਾਂ ਉਹਨੇ ਪੱਗ ਤਾਂ ਮੋੜ ਦਿੱਤੀ ਕਹਿਣ ਲੱਗਾ ਵੀ ਜਿਹੜੀ ਪੱਗ ਲਾਹੀ ਹੈ ਉਹ ਮੈਂ ਵਾਪਸ ਕਰ ਰਿਹਾ ਪਰ ਮੁਆਫੀ ਨਹੀਂ ਮੰਗੀ ਹੋਰ ਅਗਲੀ ਗੱਲ ਕਹਿ ਦਿਆ ਉਦੋਂ ਅਖਬਾਰ ਵਿੱਚ ਖਬਰ ਆਉਂਦੀ ਹੁੰਦੀ ਸੀ ਤੀਜੇ ਦਿਨ ਅੱਜ ਤਾਂ ਜਿਵੇਂ ਹੁਣ ਮੈਂ ਨਾਲ ਨਾਲ ਬੋਲ ਰਿਹਾ ਆ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਨਾਲ ਹੀ ਇੰਟਰਨੈਟ ਦੇ ਉੱਤੇ ਚੱਲੀ ਜਾ ਰਿਹਾ ਉਦੋਂ ਹੁੰਦਾ ਸੀ ਵੀ ਪੱਤਰਕਾਰ ਨੇ ਆਉਣਾ ਪਹਿਲਾਂ ਖਬਰ ਉਹਨੇ ਲਿਖ ਕੇ ਲੈ ਕੇ ਜਾਣੀ ਫਿਰ ਉਹਨੇ ਜਲੰਧਰ ਦੇ ਕੇ ਆਉਣੀ ਖਬਰ ਤੇ ਫਿਰ ਉਹ ਲੋਹੇ ਦੇ ਅੱਖਰ ਹੁੰਦੇ ਸੀ ਇਕੱਲੇ ਇਕੱਲੇ ਜੋੜੇ ਜਾਂਦੇ ਸਨ ਤਾਂ ਕਿਤੇ ਜਾ ਕੇ ਅਖਬਾਰ ਛਪਦੀ ਸੀ ਅੱਜ ਘਟਨਾ ਵਾਪਰੀ ਤਾਂ ਤੀਜੇ ਦਿਨ ਅਖਬਾਰ ਵਿੱਚ ਖਬਰ ਆਉਂਦੀ ਹੁੰਦੀ ਸੀ ਸਤ ਸੰਗਤ ਤੀਸਰੇ ਦਿਨ ਦੀ ਅਖਬਾਰ ਵਿੱਚ ਵੀ ਕਿਸੇ ਹਿੰਦੂ ਜਥੇਬੰਦੀ ਨੇ ਹਰਬੰਸ ਲਾਲ ਖੰਨੇ ਦੀ ਕਰਤੂਤ ਦੀ ਸਤ ਸੰਗਤ ਨਖੇਤੀ ਨਾ ਕੀਤੀ ਕਿਸੇ ਨੇ ਵੀ ਨਹੀਂ ਕਿਹਾ ਤੇ ਭਾਈ ਖੰਨਾ ਸਾਡੇ ਵਿੱਚੋਂ ਨਹੀਂ ਹੈਗਾ ਇਹ ਖੰਨੇ ਦੀ ਕਰਤੂਤ ਨੂੰ ਹਿੰਦੂਆਂ ਦੇ ਨਾਲ ਜੋੜ ਕੇ ਨਾ ਵੇਖਿਆ ਜਾਵੇ ਕੋਈ ਤਾਂ ਜਥੇਬੰਦੀ ਕਹਿੰਦੀ ਤੇ ਭਾਈ ਅਸੀਂ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਹਿਲੇ ਕਰਜ਼ਦਾਰ ਹੈ ਜਿਹਨੇ ਸਾਡੀ ਖਾਤਰ ਸਿਰ ਬੜਾ ਦਿੱਤਾ ਅਸੀਂ ਤਾਂ ਉਸ ਗੁਰੂ ਦੇ ਪਹਿਲੇ ਦੇਣਦਾਰ ਹੈ ਉਸ ਗੁਰੂ ਦੇ ਧਰਮ ਦੇ ਬਰਖਿਲਾਫ਼ ਇੱਦਾਂ ਦੀ ਕੁਝ ਹੀ ਹਰਕਤ ਕਰਨ ਵਾਲਾ ਬੰਦਾ ਸਾਡੇ ਵਿੱਚੋਂ ਨਹੀਂ ਇਹ ਕਿਸੇ ਹੋਰ ਮਜ਼ਹਬ ਦਾ ਬੰਦਾ ਇਹ ਸਾਡਾ ਨਹੀਂ ਹੈ ਇੱਦਾਂ ਦਾ ਬਿਆਨ ਕਿਸੇ ਤਾਂ ਹਿੰਦੂ ਜਥੇਬੰਦੀ ਨੂੰ ਦੇਣਾ ਚਾਹੀਦਾ ਸੀ ਨਾ ਕੋਈ ਬਿਨਾਂ ਕੁਛ ਕਿਹਾ ਕੋਈ ਬਿਨਾਂ ਬੋਲਿਆ ਕਿਸੇ ਨੇ ਕੋਈ ਬਿਆਨ ਨਾ ਦਿੱਤਾ ਨਹੀਂ ਤੇ ਖੰਡਨ ਕਰਨ ਵਾਲੇ ਬੰਦੇ ਅਕਸਰ ਹੀ ਉੱਠ ਕਲਾਉਂਦੇ ਨੇ ਕਿ ਇੱਦਾਂ ਦੀ ਮਾੜੀ ਹਰਕਤ ਕਰਨ ਵਾਲਾ ਬੰਦਾ ਸਾਡਾ ਨਹੀਂ ਹੈ ਰੱਬ ਨਾ ਕਰੇ ਕੋਈ ਅੰਮ੍ਰਿਤਧਾਰੀ ਬੰਦੇ ਕੋਲੋਂ ਕੋਈ ਸਮਾਜ ਵਿਰੋਧੀ ਇੱਦਾਂ ਦੀ ਹਰਕਤ ਹੋ ਜਾਏ
ਸਿੱਖਾਂ ਦੀਆਂ 50 ਜਥੇਬੰਦੀਆਂ ਲਾਈਵ ਹੋ ਕੇ ਕਹਿ ਦਿੰਦੀਆਂ ਤੇ ਭਾਈ ਇਹ ਬੰਦਾ ਸਾਡੀ ਜਥੇਬੰਦੀ ਦਾ ਨਹੀਂ ਹੈਗਾ, ਇਹਨੂੰ ਸਾਡੇ ਨਾਲ ਨਾ ਜੋੜਿਆ ਜਾਵੇ, ਅਸੀਂ ਤਾਂ ਇਹਦੇ ਕੰਮ ਦੀ ਸਗੋਂ ਨਖੇਧੀ ਕਰਦੇ ਹਾਂ। ਪਰ ਕੋਈ ਇੱਕ ਬਿਨਾਂ ਬੋਲਿਆ। ਸਤ ਸੰਗਤ, ਅੱਜ ਵੀ ਸਿੱਖਾਂ ਦੇ ਬਰਖਿਲਾਫ ਬੜਾ ਬਦਵਾਸ ਲੋਕ ਕਰਦੇ ਨੇ। ਸਿੱਖੀ ਦੀ ਜਿੱਥੇ ਕਿਤੇ ਵਾਹ ਲੱਗੇ ਉਹ ਬੇਇੱਜ਼ਤੀ ਕਰਨ ਵਾਸਤੇ ਕਸਰ ਕੋਈ ਨਹੀਂ ਛੱਡਦੇ। ਕਿਤੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਾ ਕੇ ਰਾਗੀ ਸਿੰਘਾਂ ਦੇ ਉੱਤੇ ਬੀੜੀਆਂ ਦਾ ਧੂੰਆਂ ਸਿੱਟਿਆ ਜਾਂਦਾ ਹੈ, ਕਿਤੇ ਗੁਰਬਾਣੀ ਦੀ ਬੇਅਦਬੀ, ਕਿਤੇ ਗੁਰਦੁਆਰਾ ਸਾਹਿਬਾਨਾਂ ਦੀ ਬੇਅਦਬੀ, ਕਿਤੇ ਸਿੱਖਾਂ ਦੇ ਦਸਤਾਰ ਦੀ ਬੇਅਦਬੀ। ਸਤ ਸੰਗਤ, ਇਹ ਬੇਅਦਬੀਆਂ ਦੇ ਦੌਰ ਕਦੋਂ ਬੰਦ ਹੋਣਗੇ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੋਂ ਜਿਨ੍ਹਾਂ ਖਾਤਰ ਸਿਰ ਵਾਰਿਆ, ਅੱਜ ਉਹ ਲੋਕ ਵਾਕਈ ਤੇਰੇ ਸਿਰ ਨੂੰ ਆਉਣ ਵਾਸਤੇ ਦੁਬਾਰਾ ਸਿਰ ਚੱਕਦੇ ਪਏ ਨੇ। ਉਦੋਂ ਇੱਕ ਸਿਰ ਬੜਾ ਮਕਬੂਲ ਹੁੰਦਾ ਸੀ, ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫਿਰ ਉਹ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲੇ ਆਵਾਜ਼ ਨੂੰ ਭੇਜ ਮੁੜ ਕੇ ਤਿੱਤਰ ਫਿਰ ਉਡਾਰੀਆਂ ਮਾਰਦੇ ਨੇ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੰਘਾਂ ਦੀ ਲਾਤੀ ਸੇਵਾ ਤੇ ਖੰਨੇ ਦਾ ਸੌਦਾ ਲਾਉਣਾ। ਹਰਬੰਸ ਲਾਲ ਖੰਨਾ ਡਾਕਟਰ ਹੈ, ਆਪਣੇ ਮੈਡੀਕਲ ਸਟੋਰ ਤੇ ਬੈਠਾ, ਬੁਲਟ ਮੋਟਰਸਾਈਕਲ ਦੇ ਉੱਤੇ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਸੋਢੀ ਤੇ ਜਰਨਲ ਲਾਭ ਸਿੰਘ। ਜਰਨਲ ਲਾਭ ਸਿੰਘ ਦਾ ਵੈਸੇ ਪੂਰਾ ਨਾਂ ਸੀ ਸੁਖਦੇਵ ਸਿੰਘ ਪੰਜਵੜ, ਪੰਜਵੜ ਦਾ ਰਹਿਣ ਵਾਲਾ ਭਾਈ ਸੁਖਦੇਵ ਸਿੰਘ, ਸੁੱਖਾ ਸਿਪਾਹੀ, ਕਿਉਂਕਿ ਪੁਲਿਸ ਦੀ ਨੌਕਰੀ ਤਿਆਗ ਕੇ ਖਾੜਕੂ ਬਣਿਆ ਸੀ। ਪੁਲਿਸ ਦੀ ਨੌਕਰੀ ਛੱਡ ਗਿਆ ਸੀ ਤੇ ਖਾੜਕੂ ਲਹਿਰ ਵਿੱਚ ਸ਼ਾਮਿਲ ਹੋ ਗਿਆ ਸੀ, ਭਿੰਡਰਾਂ ਵਾਲੇ ਸੰਤਾਂ ਦਾ ਸਹਿਯੋਗੀ ਬਣ ਗਿਆ ਸੀ। ਇਹਨੂੰ ਸੁੱਖਾ ਸਿਪਾਹੀ ਵੀ ਕਹਿੰਦੇ ਸਨ ਤੇ ਸੰਤ ਬਾਬਾ ਜਰਨੈਲ ਸਿੰਘ ਇਹਨੂੰ ਜਰਨਲ ਲਾਭ ਸਿੰਘ ਕਰਕੇ ਬੁਲਾਉਂਦੇ ਹੁੰਦੇ ਸੀ। ਜਰਨਲ ਲਾਭ ਸਿੰਘ ਤੇ ਭਾਈ ਸੁਰਿੰਦਰ ਸਿੰਘ ਸੋਢੀ ਬੁਲਟ ਮੋਟਰਸਾਈਕਲ ਦੇ ਉੱਤੇ ਅੱਜ ਦੋ ਸੂਰਮੇ ਪੁਲਿਸ ਦੀਆਂ ਵਰਦੀਆਂ ਪਾ ਕੇ ਖੰਨੇ ਦੇ ਸਾਹਮਣੇ ਉਹਦਾ ਸੌਦਾ ਲਾਉਣ ਵਾਸਤੇ ਚੱਲੇ ਆ, ਉਹਦੇ ਮੈਡੀਕਲ ਸਟੋਰ ਦੇ ਸਾਹਮਣੇ ਚੱਲੇ ਆ। ਪੁਲਿਸ ਦੀਆਂ ਵਰਦੀਆਂ ਪਾਈਆਂ, ਦੁੱਖ ਦੁੱਖ ਕਰਦਾ ਬੁਲਟ ਲੰਘਦਾ। ਉਦੋਂ ਬੁਲਟ ਮੋਟਰਸਾਈਕਲ ਇੰਨਾ ਮਕਬੂਲ ਹੋ ਗਿਆ ਸੀ ਸਿੰਘਾਂ ਦਾ, ਉਸ ਟਾਈਮ ਬੁਲਟ ਮੋਟਰਸਾਈਕਲ ਦਾ ਮੁੱਲ 6000 ਰੁਪਇਆ ਹੁੰਦਾ ਸੀ। 6000 ਰੁਪਏ ਦਾ ਐਨਫੀਲਡ ਮੋਟਰਸਾਈਕਲ ਨਵਾਂ ਆ ਜਾਂਦਾ ਸੀ ਤੇ ਸਿੰਘਾਂ ਦੇ ਬਦੌਲਤ ਐਡਾ ਮਸ਼ਹੂਰ ਹੋ ਗਿਆ। ਅੱਜ ਕੱਲ੍ਹ 1,00,000 ਰੁਪਏ ਤੋਂ ਵੀ ਮਹਿੰਗਾ ਹੋਇਆ ਪਿਆ, ਸਿੰਘਾਂ ਨੇ ਐਡਾ ਮਹਿੰਗਾ ਬਣਾ ਦਿੱਤਾ ਇਹਨੂੰ, ਸਿੰਘਾਂ ਨੇ ਮਕਬੂਲ ਕਰ ਦਿੱਤਾ ਬੁਲਟ ਮੋਟਰਸਾਈਕਲ। ਅੱਜ ਬੁਲਟ ਮੋਟਰਸਾਈਕਲ ਨੂੰ ਬਦਨਾਮ ਕਰਨ ਵਾਸਤੇ ਬੜੇ ਕਲਾਕਾਰਾਂ ਨੇ ਗੀਤ ਗਾਏ। ਮੈਂ ਕਈ ਵਾਰ ਸਟੇਜਾਂ ਤੇ ਬੋਲਦਾ, ਆ ਗਾਉਣ ਵਾਲੀਆਂ ਗਾਉਣੀਆਂ ਵੀ ਮੇਰੇ ਪਿੱਛੇ ਪੈਟਰੋਲ ਫੂਕ ਕੇ ਕੀ ਮਿਲਦਾ। ਮੈਂ ਕਹਿੰਦਾ ਮਿਸ ਪੂਜਾ ਨੂੰ ਤਾਂ ਜਮੀ ਵੀ ਨਹੀਂ ਹੋਣੀ। ਜਦੋਂ ਭਿੰਡਰਾਂ ਵਾਲੇ ਦੇ ਸਿੰਘ ਜਾਂਦੇ ਸੀ ਨਾ ਦੁੱਖ ਦੁੱਖ ਕਰਦੇ, ਜਿੱਧਰੋਂ ਲੰਘਦਾ ਬੁਲਟ ਤੇ ਲੋਕੀ ਕਹਿੰਦੇ ਇੱਜ਼ਤਾਂ ਦੇ ਰਾਖੇ ਜਾਂਦੇ ਆ, ਤੇ ਹੁਣ ਤੇ ਬੁਲਟ ਇੰਨਾ ਬਦਨਾਮ ਹੋ ਗਿਆ ਉਹ ਚਾਰ ਗੇੜੇ ਭਾਵੇਂ ਬੰਦਾ ਕਿਸੇ ਕੰਮ ਵਾਸਤੇ ਲਾ ਦੇਵੇ ਨਾ, ਲੋਕੀ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਗਏ। ਅੱਜ ਵੈਸੇ ਬੁਲਟ ਰੱਖਣ ਵਾਲੇ ਵੀ ਨਾ ਮਗਰ ਕਲਾਕਾਰਾਂ ਦੀ ਫੋਟੋ ਲਾਉਂਦੇ ਆ, ਕਲਾਕਾਰਾਂ ਦੀ ਫੋਟੋ ਲਾਉਂਦੇ ਨੇ ਜਿਹੜੇ ਕਲਾਕਾਰ ਮਿਰਜ਼ਾ ਸਾਹਿਬਾਂ ਦੇ ਗਾਣੇ ਗਾਉਂਦੇ ਆ। ਬੜੀ ਵਾਰ ਤੁਸੀਂ ਸ਼ਬਦ ਸੁਣੇ, ਮੈਨੂੰ ਭਾਈ ਸਾਹਿਬ ਨੇ ਕਿਹਾ ਸੀ ਉਹ ਚੇਚਾ ਆਖਿਓ, ਮੈਂ ਕਹਿਣ ਲੱਗਾ ਜੰਡ ਥੱਲੇ ਮਰਿਆ ਮਿਰਜ਼ਾ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਡਦਾ ਆਪਣੀ ਕਰਤੂਤੀ ਮਰ ਗਿਆ। ਉਹ ਜੰਡ ਥੱਲੇ ਮਰਨ ਵਾਲਾ ਮਿਰਜ਼ਾ ਕਲਾਕਾਰ ਰੱਬ ਬਣਾ ਦਿੱਤਾ, ਪਰ ਜਿਹੜੇ ਜੰਡਾਂ ਨਾਲ ਬੰਨ ਕੇ ਪੁੱਠੇ ਲਟਕਾ ਕੇ ਜਿਉਂਦੇ ਅੱਗ ਵਿੱਚ ਸਾੜੇ ਗਏ ਉਹ ਸਾਨੂੰ ਕਿਤੇ ਭੁੱਲ ਨਾ ਜਾਣ। ਤੱਤੇ ਰੇਤੇ ਵਿੱਚ ਸੜਕੇ ਮਰ ਗਈ ਸੱਸੀ ਆਪਣੇ ਆਸ ਨੂੰ ਲੱਭਦੀ ਲੱਭਦੀ ਮਰ ਗਈ, ਚੰਗਾ ਹੋਇਆ ਮਰ ਗਈ। ਏਦਾਂ ਦੀਆਂ ਮਰਨੀਆਂ ਚਾਹੀਦੀਆਂ, ਏਦਾਂ ਦੇ ਪੁੰਨੂ ਵੀ ਮਰਨੇ ਚਾਹੀਦੇ ਆ ਜਿਹੜੇ ਆਪਣੇ ਮਾਂ ਬਾਪ ਦੀ ਪੱਤ ਮਿੱਟੀ ਵਿੱਚ ਰੋਲਦੇ ਆ। ਸਤ ਸੰਗਤ, ਤੱਤੇ ਰੇਤੇ ਵਿੱਚ ਮਰ ਗਈ ਸੱਸੀ, ਉਹ ਕਲਾਕਾਰਾਂ ਨੇ ਬੜੇ ਉਹਦੇ ਗਾਣੇ ਗਾਏ, ਪਰ ਜਿਸ ਗੁਰੂ ਦੇ ਸਿਰ ਵਿੱਚ ਸੜਦਾ ਬਲਦਾ ਰੇਤਾ ਪਿਆ ਉਸ ਗੁਰੂ ਦੇ ਕਿੰਨੇ ਕੁ ਗੀਤ ਗਾਏ ਕਲਾਕਾਰਾਂ ਨੇ। ਕੱਚੇ ਘੜੇ ਤੇ ਤਰਕੇ ਡੁੱਬ ਕੇ ਮਰਨ ਵਾਲੇ ਯਾਦ ਹੈ, ਪਰ ਕੱਚੀ ਗੜੀ ਵਿੱਚ ਲੜਕੇ ਸ਼ਹਾਦਤਾਂ ਦਾ ਜਾਮ ਪੀਣ ਵਾਲਿਆਂ ਨੂੰ ਕਿਤੇ ਭੁੱਲ ਨਾ ਜਾਓ। ਸਤ ਸੰਗਤ, ਮਹਾਤਮਾ ਗਾਂਧੀ ਦਾ ਚਰਖਾ ਕਈਆਂ ਨੂੰ ਯਾਦ ਹੈ, ਪਰ ਭਾਈ ਸ਼ਵੇਕ ਸਿੰਘ ਭਾਈ ਸ਼ਾਹਬਾਜ ਸਿੰਘ ਦੀ ਚਰਖੜੀ ਗੁਰੂ ਕੇ ਸਿੱਖੋ ਆਪਾਂ ਨੂੰ ਕਿਤੇ ਵਿਸਰ ਨਾ ਜਾਵੇ। ਗੁਰੂ ਕੇ ਸਿੰਘਾਂ ਦਾ ਬੁਲਟ ਮੋਟਰਸਾਈਕਲ ਹਰਬੰਸ ਲਾਲ ਖੰਨੇ ਦੇ ਮੈਡੀਕਲ ਸਟੋਰ ਦੇ ਕੋਲ ਪਹੁੰਚ ਗਿਆ। ਚਿੱਟੇ ਰੰਗ ਦੇ ਸੋਫੇ ਦੇ ਉੱਤੇ ਬੈਠਾ ਹਰਬੰਸ ਲਾਲ ਖੰਨਾ ਦਵਾਈਆਂ ਵੇਚ ਰਿਹਾ, ਭਾਈ ਸੁਰਿੰਦਰ ਸਿੰਘ ਸੋਢੀ ਬੁਲਟ ਮੋਟਰਸਾਈਕਲ ਸਟਾਰਟ ਹੀ ਰੱਖਦਾ, ਉਹਨੇ ਬੰਦ ਨਾ ਕਰਿਆ, ਛੇਤੀ ਜਾਣਾ ਪੈ ਸਕਦਾ। ਤੇ ਖੰਨੇ ਦੀ ਸਿਕਿਉਰਿਟੀ ਸਰਕਾਰ ਨੇ ਵਧਾ ਦਿੱਤੀ, ਦਰਬਾਰਾ ਸਿੰਘ ਮੁੱਖ ਮੰਤਰੀ ਸੀ, ਦਰਬਾਰਾ ਸਿੰਘ ਨੇ ਉਹਨੂੰ ਗਨਮੈਨ ਬਾਵਾ ਦੇ ਦਿੱਤੇ ਭਾਈ ਤੈਨੂੰ ਭਿੰਡਰਾਂ ਵਾਲੇ ਦੇ ਸਿੰਘਾਂ ਨੇ ਮਾਰਨ ਆਉਣਾ, ਤੈਨੂੰ ਮੈਂ ਬੋਡੀ ਗਾਰਡ ਦਿੰਦਾ।
ਬੌਡੀਗਾਰਡਾਂ ਦੇ ਵਿੱਚੋਂ ਮਾਰਨਾ ਕਿੱਡਾ ਕੋਖਾ ਸਿੱਖ ਤਾਂ ਟੀਸੀ ਦਾ ਬੇਰ ਜੈਡ ਪਲੱਸ ਸਿਕਿਉਰਿਟੀ ਦੇ ਵਿੱਚੋਂ ਵੀ ਝਾੜ ਲੈਂਦੇ ਸਤ ਸੰਗਤ ਖਾਨੇ ਦੇ ਮਗਰਲੇ ਪਾਸੇ ਬੌਡੀਗਾਰਡ ਖਲੋਤਾ ਜਨਰਲ ਲਾਭ ਸਿੰਘ ਯਾਰ ਜਾਨ ਸਰ ਕਹਿੰਦਾ ਡਾਕਟਰ ਸਾਹਿਬ ਹਰਬੰਸ ਲਾਲ ਖੰਨਾ ਤੁਸੀਂ ਹੋ ਕਿਤੇ ਭੁਲੇਖੇ ਨਾਲ ਹੋਰ ਹੀ ਨਾ ਮਾਰਿਆ ਜਾਵੇ ਹਰਬੰਸ ਲਾਲ ਖੰਨਾ ਤੁਸੀਂ ਹੋ ਉਹ ਕਹਿੰਦਾ ਹਾਂ ਮੈਂ ਹੀ ਹਾਂ ਤੇ ਜਨਰਲ ਲਾਭ ਸਿੰਘ ਕਹਿਣ ਲੱਗੇ ਫਿਰ ਛੇਤੀ ਕਰ ਗੋਲੀ ਦੇ ਗੋਲੀ ਉਹ ਕਹਿੰਦਾ ਕਿਹੜੀ ਗੋਲੀ ਲੈਣੀ ਆ ਭਾਈ ਸਾਹਿਬ ਕਹਿੰਦੇ ਗੋਲੀ ਲੈਣੀ ਦਰਦ ਦੀ ਗੋਲੀ ਲੈਣੀ ਦਰਦ ਦੀ ਉਹ ਕਹਿੰਦਾ ਦਰਦ ਕਿੱਥੇ ਪੈਂਦਾ ਜਨਰਲ ਲਾਭ ਸਿੰਘ ਕਹਿਣ ਲੱਗੇ ਦਰਦ ਪੈਂਦਾ ਦਿਮਾਗ ਵਿੱਚ ਡਾਕਟਰ ਬੋਲਿਆ ਕਹਿੰਦਾ ਅਨੋਖੀ ਬਿਮਾਰੀ ਕੱਢ ਲਿਆ ਕੋਈ ਲੱਕ 'ਚ ਦਰਦ ਲੈ ਕੇ ਆਉਂਦਾ ਕੋਈ ਲੱਤ 'ਚ ਦਰਦ ਲੈ ਕੇ ਆਉਂਦਾ ਕੋਈ ਸਿਰ 'ਚ ਦਰਦ ਲੈ ਕੇ ਆਉਂਦਾ ਤੂੰ ਨਵਾਂ ਹੀ ਇਹ ਪਰਜਾ ਕੱਢ ਮਾਰਿਆ ਵੀ ਦਿਮਾਗ 'ਚ ਦਰਦ ਪੈਂਦਾ ਗੋਲੀ ਕਿਹੜੀ ਲੈਣੀ ਆ ਭਾਈ ਸਾਹਿਬ ਕਹਿੰਦੇ ਗੋਲੀ ਉਹ ਲੈਣੀ ਆ ਜਿਹੜੀ ਖਾਵੇਂ ਤੂੰ ਤੇ ਆਰਾਮ ਮੈਨੂੰ ਆਵੇ ਉਹ ਕਹਿੰਦਾ ਨਾ ਏਦਾਂ ਦੀ ਤਾਂ ਗੋਲੀ ਬਣੀ ਕੋਈ ਨਹੀਂ ਤੇ ਜਨਰਲ ਲਾਭ ਸਿੰਘ ਕਹਿੰਦੇ ਮੇਰੇ ਕੋਲ ਹੈਗੀ ਆ ਅੱਗੋਂ ਆਖਦਾ ਕਹਿੰਦਾ ਮੈਨੂੰ ਪੱਤਾ ਕੱਢ ਕੇ ਦਿਖਾ ਦੇ ਮੈਂ ਉਹਦੇ ਨਾਲ ਦੀ ਦੇ ਦਿੰਦਾ ਭਾਈ ਲਾਭ ਸਿੰਘ ਕਹਿੰਦੇ ਜਦੋਂ ਪੱਤਾ ਕੱਢ ਲਿਆ ਤੇਰੇ ਕੋਲੋਂ ਗਿਣੀਆਂ ਨਹੀਂ ਜਾਣੀਆਂ ਗੁਰੂ ਕੇ ਸੁਰਮੇ ਨੇ ਕੱਢਿਆ ਬੰਦੇ ਖਾਨਾ ਰਿਵਾਲਵਰ ਡੱਬ ਦੇ ਵਿੱਚੋਂ ਪਹਿਲੀ ਗੋਲੀ ਗਨਮੈਨ ਨੂੰ ਤੇ ਪੰਜ ਗੋਲੀਆਂ ਹਰਬੰਸ ਲਾਲ ਖੰਨੇ ਦੀ ਛਾਤੀ 'ਚ ਸਿੰਘ ਨੇ ਠੰਡੀਆਂ ਕਿਉਂ ਕਰ ਦਿੱਤੀਆਂ
ਕੇ ਪਿੰਡੇ ਪੰਜਾਬ ਸਰਕਾਰ ਨੂੰ ਜਦੋਂ ਛਪ ਗਿਆ ਵੇਖੀ ਅਖਬਾਰ ਲੱਥੀ ਪਗਦਾ ਲਿਆ ਬਦਲਾ ਯੋਧਿਆ हरवंश लाल सिंह ने दिन दहाड़े उहदा कतल कर दिता। अखबार विच खबर छपदी आ कि अणपछाते अतवादियों ने डॉक्टर हरवंश लाल खन्ने का कतल कर दिता। असल मेने विच अतवादिया तां इह सी जिहड़ा सिखी नाल वैर कमाउंदा सी। सिखां ने ते अपनी लत्थी पग दा बदला लिया। गुरु दाता कृपा करना असी अपने धर्म चिन्हां दी पहचान कर सकीए। साडे गुरुआं ने बगानिया की खातर कुर्बानियां कीतियां। गुरु नौवें पातशाह ने हिंदुओं की पग लखनों बचा ली, पर असी अपने नूं की कहीए जिहड़े अपनियां आप ही लाही जांदे ने, जिहड़े अपनियां आप ही उतारी जांदे ने। गुरु के सिखो ये पांच सत गज का कोई कपड़ा नहीं है। किसी ने पग नूं सवाल किया कि यह पग तेरे विच ऐसी कड़ी गल है जदों तू लथ जानी है तो फिर राजीनामे नहीं होंदे। लड़ाई दे विच बंदे मर जाण, समझौते हो जाते हैं। किसी की लत कटी जाए राजीनामा हो जाता है, किसी की बांह बढ़ी जाए तो भी फैसला हो जाता है, पर जे किसी के सिरों तू लथ जाए तो फिर राजीनामा नहीं होंदा। ए पग तू आखिर है की है? ते पग बोल के कहती है मैं कपड़ा नहीं पांच सत गज का, मैं बदी तो बंदा फबदा, सची कोई बादशाह लगता, तुप छां तो सांभा सरसोल, मैं दस्तार रही हाँ बोल। टोपी सी गुलाम लोकां लई, मंडी विच नीलाम लोकां लई, मैं तां सी कोहराम लोकां लई, मेरे लई होए जुद्ध ते कोहल, मैं दस्तार रही हाँ बोल। जे साडे नौवें गुरु ने हिंदुआं दी पग लथनों बचाई आना तो पर घट्टो घट असी अपनी ते संभाल के रखिए। इन्हीं बेनतियां करियो जी प्रवान। पूरे प्रोग्राम विच इक जां दो नहीं बेशुमार भुलां होईआं होणगीआं, अपने अणजाण सेवादार जान के माफ करियो। इलाके भर दीआं सारीआं संगतां इस प्रोग्राम दा हिस्सा बणदीआं। मैनूं अपने आप विच बड़ी प्रसन्नता है कि आए वरे तुसीं गरीब नवाजी करदे हो। मैं समुचे प्रबंधकां दा धन्नवादी हां। ਕਰਾਬਰ ਤੋਂ ਗੁਰਮੁਖ ਪਿਆਰੇ ਸਿੰਘ ਸਾਹਿਬ ਆਏ ਹੈ, ਮੈਂ ਜੀ ਆਇਆਂ ਨੂੰ ਕਹਿੰਦਾ ਸਾਰੀਆਂ ਸੰਗਤਾਂ ਨੂੰ। ਵੀਰ ਕਮਲਜੀਤ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਗ੍ਰੰਥੀ ਸਿੰਘਾਂ ਦਾ ਧੰਨਵਾਦ, ਸਮੁੱਚੇ ਪ੍ਰਬੰਧਕਾਂ ਦਾ ਧੰਨਵਾਦ, ਭਾਜੀ ਜਗਜੀਤ ਸਿੰਘ ਜੀ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ,
सब तो ज्यादा धन्यवाद सतगुरु गुरु ग्रंथ साहिब महाराज का जिन्हें कृपा करके आप जी ने दर्शन दीदार बख्शिश किए हैं। इधरले पासे ढाडी साथी गुरबिंदर सिंह गोल्डी मोगे तो भाई साहब होनी, इधरले पासे ढाडी साथी गुरप्रीत सिंह प्रीत बीसला पिंड बंगा शहर के लागे उतों ने, सरंगी मास्टर दलजिंदर सिंह जी पासला पासला पिंड गुराया के कोल है, तो दास हम अवगुण परे एक गुण नाही सरूप सिंह कड़ियाणा पिंड ते डाखाना कड़ियाणा तहसील फलौर जिला जलंधर। समुची संगत का धन्यवाद। गज बज के फतेह बुलायो जी, ढिली फतेह ना बुलायो, सारी संगत प्यार दे बजन विच आके कहो नानक नाम चढ़दी कला तेरे भाणे सरबत दा भला। वाहेगुरु जी का खालसा वाहेगुरु जी।